जी बिस्मिल्लाहिर्रहमानिर्रहीम। मित्रां दी मजमाणी खातर लहू दिले दा छाणी दा कट कलेजा कीतम पैरे सो भी लायक नाही तेरे होर तौफीक नहीं कुछ मेरे पियो कटोरा पानी दा तू ही ताना तू ही बीना तू ही ताण ताणी दा मित्रां दी मजमाणी खातर लहू दिले दा छाणी दा पंजाब इंस्टीट्यूट ऑफ लैंग्वेज आर्ट एंड कल्चर बिलाग लोक स्टूडियो बिलाग टीवी तुहानू अज दे इस प्रोग्राम च जी आयां नूं आपदा है। अज दा इह प्रोग्राम जिहड़ा है पाकिस्तान दे बड़े मारूफ और मन्ने परमन्ने मौसीकार गायक और क्लासिकल घराने दे बहुत ही एक सपूत वड्डा नां उहनां दा और उन्हां दी बरसी दे हवाले नाल असीं अज दा प्रोग्राम कीता है। मेरी मुराद है उस्ताद अख्तर अली खान साहब और उन्हां दी मौसीकी दी किताब भी मेरे सामने पई है नौरंगे मौसीकी और तुसीं इस किताब नूं वेख भी सकदे हो और इस किताब नूं दे विच मौसीकी दे हवाले नाल रागां दे हवाले नाल बहुत सारा इल्म मौजूद है जिहड़ा रागां दी जानकारी चाहुंदा है कि राग की हुंदा है और ख्याल दी गायकी की है और इहदे बारे च बड़ी तफसीलात मौजूद ने नौरंगे मौसीकी च। उहनां दे घराने दे अज जी साडे कोल मौजूद ने बरसी दे हवाले नाल ही परवेज पारस साहब दा नाम बड़ा उच्च पद्धर ते आ बड़े ही खूबसूरत तबसरा निगार ने मौसीकी बड़ी अच्छी गल करते हैं। उन्होंने बेटे शान अख्तर अली खान साढ़े मेरे नाल ही बैठे ने और हमायों शौकत भट्ट साहब ने उन्होंने बड़ा एक इस घराने नाल तालुक है और बड़े मेहरबान इंसान ने प्यार करने वाले और जिन्हें बड़े गायक ने उन्होंने नाल तकरीबन उन्होंने एक जाती तालुक है और बड़ी एक शफकत और मुहब्बत उन्होंने तालुक है सब नाल और उस्ताद रियाज अली खान साहब का नाम बहुत ही मशहूर है और बहुत सारिया फिल्मों च उन्होंने है ने अलाप भी ने और खुद उन्होंने क्लासिकल गाया है बहुत ख्याल नूं गाया है फिर गज़ल दे विच उन्होंने बहुत ही नाम हासिल किया है रेडियो ते टीवी ते और फिल्म च बहुत सारा उन्होंने काम मौजूद है वह भी मौजूद ने साढ़े को अज और उन्होंने छोटे भाई एजाज अली खान साहब बहुत ही खूबसूरत गायक ने भी और गज़ल बहुत अच्छी गाते हैं काफ़ी बहुत अच्छी गाते हैं इन्हों की भी डोमेन जी बहुत मौसीकी के हवाले फैली हुई है बड़ा इन्हों का कम है और सज्जाद बरी साहब बहुत अच्छे गुरुकार ने तुम अक्सर बिलाग तो इन्हों सुनते हो तुम और अज के इस प्रोग्राम गलबात रहेगी नासिर बिराज का नाम ही तुम बिलाग तो अक्सर सुने होना है और हो प्रोग्राम भी बहुत सोहना गाते हैं वो भी नासिर बिराज साहब भी गलबात करेंगे लेकिन असी गल अज शुरू करने हैं उस्ताद अख्तर अली खान साहब के बेटे तो शान अख्तर अली खान साढ़े नाल मौजूद ने जी शान साहब जी आयां नूं जी और तशरीफ लियाए और अपने वालद साहब की जी बरसी के हवाले अपने विचार साढ़े नाल सांझे करो असीं गल्लां बातां करने इस हवाले नाल जी शान जी पहले तो मैं जी बहुत शुक्रिया अदा करांगा तुहाडा डीजी साहिबा दा बिलाक दा जिन्होंने सानूं ਇਹ ਮੌਕਾ ਦਿੱਤਾ ਕਿ ਅਸੀਂ ਆਪਣੇ ਵਾਲ ਮੇਰੇ ਵਾਲਦ ਸਾਹਿਬ ਦੀ ਬਰਸੀ ਦੇ ਉੱਤੇ ਚਰਚਾ ਕੀਤਾ ਜਾਵੇ ਔਰ ਮੈਂ ਆਉਣ ਵਾਲੇ ਮਹਿਮਾਨਾਂ ਦਾ ਵੀ ਬਹੁਤ ਸ਼ੁਕਰਗੁਜ਼ਾਰ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਕਿਉਂਕਿ ਮੈਂ ਤਾਂ ਇਸ ਚੀਜ਼ ਨੂੰ ਬੜੇ ਅੱਛੇ ਤਰੀਕੇ ਨਾਲ ਜਾਣਦਾ ਹਾਂ ਕਿ ਕਲਾਸੀਕਲ ਮੌਸੀਕੀ ਨੂੰ ਕਿਵੇਂ ਪ੍ਰਮੋਟ ਕੀਤਾ ਜਾ ਸਕਦਾ ਔਰ ਕਲਾਸੀਕਲ ਮੌਸੀਕੀ ਨੂੰ ਗਾਉਣ ਵਾਸਤੇ ਕਿੰਨਾ ਕੁ ਹੌਸਲਾ ਚਾਹੀਦਾ ਕਿਉਂਕਿ ਇਹ ਹੌਸਲੇ ਦਾ ਹੀ ਕੰਮ ਸ਼ਾਨ ਸਾਹਿਬ ਮੈਂ ਤੁਹਾਡਾ तारुफ जरा कराने के हवाले न इसलिए नहीं कराया कि यह सारी गुफ्तगू मैं ताड़े को करा चाहवा कि ताड़ा तालुक किस घराने नाल मौसीकी दे नाल और ताड़े घराने केड़े केड़े वड्डे नाम मौजूद ने तुसी उन्हों का आप जिक्र करो ताकि साढ़े वेखण वालों सुनने वालों को पता लगे कि तुसी किस घराने नाल तालुक रखते जी। फस्ट ऑफ ऑल तो मैं तुम दसना चाहवागा सब तो पहले कि साडा जरा घराना है ਉਹਦਾ ਜਿਹੜਾ ਸਮਝ ਲਓ ਕਿ ਅਰਸਾ ਜਿਹੜਾ ਨਾ ਉਹ ਹੈਗਾ ਤਕਰੀਬਨ ਕੋਈ 500 ਸਾਲ ਇਹ 500 ਸਾਲ ਪਹਿਲੇ ਅਕਬਰ ਬਾਦਸ਼ਾਹ ਜਿਹੜੇ ਸਾਡੇ ਇੱਕ ਹੋਏ ਨੇ ਬੜੇ ਵੱਡੇ ਅਹਿਮ ਬਾਦਸ਼ਾਹ ਜਿਹੜੇ ਸਾਡੇ ਹਿੰਦੁਸਤਾਨ ਦੇ ਹੋਏ ਇਹ ਉਹਨਾਂ ਦੇ ਦੌਰ ਤੋਂ ਇਹ ਸਿਲਸਿਲਾ ਚੱਲਿਆ ਸਾਡੇ ਜਿਹੜੇ ਜਿਨ੍ਹਾਂ ਨੇ ਨੀਂਹ ਰੱਖੀ ਸੀ ਕਲਾਸੀਕਲ ਮੌਸੀਕੀ ਦੀ ਸਾਡੇ ਖਾਨਦਾਨ 'ਚ ਸ਼ਾਮ 84 ਘਰਾਨੇ ਦੇ ਵਿਆਹ ਤੋਂ ਅਸੀਂ ਜਾਣੇ ਜਾਂਦੇ ਹਾਂ ਦੁਨੀਆਂ 'ਚ ਮੀਆਂ ਚਾਂਦ ਹਾਂ ਅਤੇ ਮੀਆਂ ਸੂਰਜ ਹਾਂ ਸਨ ਦੋ ਭਰਾ ਜਿਨ੍ਹਾਂ ਨੇ ਕਲਾਸੀਕਲ ਮੌਸੀਕੀ ਦੀ ਬੁਨਿਆਦ ਰੱਖੀ ਇਸ ਘਰਾਨੇ ਦੀ ਬੇਸ 'ਤੇ ਉਹਦੇ ਤੋਂ ਚੱਲਦੇ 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 ਸਾਡੇ ਇੱਕ
ਬਜ਼ੁਰਗ ਹੋਏ ਮੀਆਂ ਕਰੀਮ ਬਖਸ਼, ਜਿਨ੍ਹਾਂ ਦਾ ਮਜ਼ਾਰ ਹਲੇ ਵੀ ਸ਼ਾਮ 84 ਚ ਉਹਨਾਂ ਦਾ ਮੇਲਾ ਹੁੰਦਾ ਹਰ ਸਾਲ ਉੱਥੇ, ਬਾਕਾਇਦਾ ਤੌਰ 'ਤੇ ਮਜ਼ਾਰ ਬਣਾਇਆ ਉਹਨਾਂ ਨੇ, ਬੜਾ ਇੱਜ਼ਤ ਕਰਦੇ ਨੇ ਉੱਥੇ ਦੇ ਲੋਕ। ਫਿਰ ਉਸ ਤੋਂ ਬਾਅਦ ਸਾਡੇ ਹੋਰ ਬਜ਼ੁਰਗ ਹੋਏ, ਨਿਆਜ਼ ਹੁਸੈਨ ਸ਼ਾਮੀ ਸਾਹਿਬ ਹੋਏ। ਨਿਆਜ਼ ਹੁਸੈਨ ਸ਼ਾਮੀ ਸਾਹਿਬ ਵੀ ਉਹ ਨਾਂ ਹੋਇਆ ਜਿਹੜਾ ਦੁਨੀਆਂ 'ਤੇ ਸਭ ਬੰਦਿਆਂ ਨੂੰ ਪਤਾ ਵੀ ਉਹ ਕੌਣ ਸਨ, ਜਿਨ੍ਹਾਂ ਨੇ ਕਈ ਮਸ਼ਹੂਰ ਕੰਪੋਜੀਸ਼ਨਾਂ ਬਣਾਈਆਂ, ਜਿਨ੍ਹਾਂ 'ਚ ਮਹਿੰਦੀ ਹਸਨ ਸਾਹਿਬ ਨੇ ਪੱਤਾ ਪੱਤਾ ਬੂਟਾ ਬੂਟਾ ਗਾਈ, ਉਹ ਨਿਆਜ਼ ਹੁਸੈਨ ਸ਼ਾਮੀ ਸਾਹਿਬ ਦੀ ਕੰਪੋਜੀਸ਼ਨ। ਉਸ ਤੋਂ ਬਾਅਦ ਮੇਰੇ ਦਾਦਾ ਵਲਾਇਤ ਅਲੀ ਖਾਨ ਸਾਹਿਬ ਹੋਏ, ਉਹਨਾਂ ਦੇ ਬਹੁਤ ਸਾਰਾ ਕਲਾਸੀਕਲ ਮੂਸੀਕੀ ਹਰ ਪਾਸੇ ਗਾਈ, ਪਾਕਿਸਤਾਨ ਹਿੰਦੁਸਤਾਨ ਜੋ ਉਸ ਵਕਤ ਦਾ ਟ੍ਰੈਂਡ ਸੀ, ਜੋ ਹਾਲਾਤ ਸਨ। ਉਸ ਤੋਂ ਬਾਅਦ ਵਲਾਇਤ ਅਲੀ ਖਾਨ ਦੇ ਹੋਏ ਪੰਜ ਬੇਟੇ, ਪੰਜ ਬੇਟਿਆਂ 'ਚ ਸਭ ਤੋਂ ਵੱਡੇ ਜਿਹੜੇ ਸਨ ਨਜ਼ਾਕਤ ਅਲੀ ਖਾਨ ਸਾਹਿਬ, ਉਸ ਤੋਂ ਛੋਟੇ ਉਸਤਾਦ ਸਲਾਮਤ ਅਲੀ ਖਾਨ ਸਾਹਿਬ, ਉਸ ਤੋਂ ਛੋਟੇ ਉਸਤਾਦ ਤਸੱਦਕ ਅਲੀ ਖਾਨ ਸਾਹਿਬ, ਉਸ ਤੋਂ ਛੋਟੇ ਉਸਤਾਦ ਅਖਤਰ ਅਲੀ ਖਾਨ ਸਾਹਿਬ ਮੇਰੇ ਵਾਲਦ ਸਾਹਿਬ, ਅਤੇ ਉਸ ਤੋਂ ਛੋਟੇ ਜ਼ਾਕਰ ਅਲੀ ਖਾਨ ਸਾਹਿਬ। ਇੱਕ ਤਾਂ ਇਹ ਬੜਾ ਵੱਡਾ ਤੁਹਾਡਾ ਸ਼ਜਰਾ ਬਣਦਾ, ਬੜੇ ਬੜੇ ਵੱਡੇ ਨਾਂ ਨੇ। ਜੀ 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 ਬਿਲਕੁਲ, ਐਸੇ ਤਰ੍ਹਾਂ ਹੀ ਸਲਾਮਤ ਅਲੀ ਖਾਨ ਸਾਹਿਬ, ਐਸੇ ਤਰ੍ਹਾਂ ਹੀ ਹੈ, ਕਿਉਂਕਿ ਸਲਾਮਤ ਅਲੀ ਇਹ ਦੋ ਭਰਾਵਾਂ ਦੀ ਔਲਾਦ ਜਿਹੜੀ ਸੀ ਨਾ ਉਹ ਪਾਕਿਸਤਾਨ ਮਾਈਗ੍ਰੇਟ ਹੋਈ। ਅਸੀਂ ਬੇਸਿਕਲੀ ਮੀਆਂ ਸੂਰਜ ਖਾਨ ਦੀ ਔਲਾਦ ਚੋਂ, ਚਾਂਦ ਖਾਨ ਦੀ ਔਲਾਦ ਜਿਹੜੀ ਸੀ ਉਹ ਹਿੰਦੁਸਤਾਨ ਪਾਕਿਸਤਾਨ ਬਣਨ ਤੋਂ ਪਹਿਲਾਂ ਹੀ ਖਤਮ ਹੋ ਚੁੱਕੀ। ਸਾਡੀ ਜਿਹੜੀ ਹੈ, ਮੈਂ 11ਵੀਂ ਪੀੜ੍ਹੀ ਹਾਂ, ਉਸਤਾਦ ਸਲਾਮਤ ਅਲੀ ਖਾਨ ਸਾਹਿਬ ਜਿਹੜੇ 10ਵੀਂ ਪੀੜ੍ਹੀ ਨੇ, ਸਾਡੇ ਅੱਗੋਂ ਬੱਚੇ ਨੇ 12ਵੀਂ ਪੀੜ੍ਹੀ 'ਤੇ ਆਉਣਗੇ, ਲੇਕਿਨ ਇਸ ਟਾਈਮ ਜੋ ਮੌਜੂਦਾ ਮੇਰੇ ਤੱਕ ਜਿਹੜੀ ਉਹ 11ਵੀਂ ਪੀੜ੍ਹੀ, ਮੇਰੇ ਵਾਲਦ ਸਾਹਿਬ 10ਵੀਂ ਪੀੜ੍ਹੀ ਸੀ। ਸ਼ਾਮੀ ਸਾਹਿਬ ਤੋਂ ਅੱਗੋਂ ਉਹਨਾਂ ਦੇ ਭਰਾ ਸਨ ਦਿਲਾਵਰ ਹੁਸੈਨ ਸ਼ਾਮੀ, ਮੁਹੰਮਦ ਹੁਸੈਨ ਸ਼ਾਮੀ, ਉਹਨਾਂ ਦੇ ਮੁਹੰਮਦ ਹੁਸੈਨ ਸ਼ਾਮੀ ਸਾਹਿਬ ਦੇ ਤਾਂ ਕੋਈ ਬੇਟਾ ਨਹੀਂ ਹੋ ਸਕੇ। ਨਿਆਜ਼ ਹੁਸੈਨ ਸ਼ਾਮੀ ਸਾਹਿਬ ਦਾ ਬੇਟਾ ਸੀ ਫਿਆਜ਼ ਹੁਸੈਨ ਸ਼ਾਮੀ, ਉਹ ਵੀ ਬਹੁਤ ਅੱਛੇ ਹੋਏ ਹਰ ਦੂਰ ਦੁਨੀਆ ਜਾਣਦੀ। ਉਸ ਤੋਂ ਬਾਅਦ ਦਿਲਾਵਰ ਹੁਸੈਨ ਸ਼ਾਮੀ ਸਾਹਿਬ ਦੇ 3 ਬੇਟੇ ਹੋਏ, ਰਿਆਜ਼ ਅਲੀ ਖਾਨ, ਇਮਤਿਆਜ਼ ਅਲੀ ਖਾਨ ਅਤੇ ਇਜਾਜ਼ ਅਲੀ ਖਾਨ। ਇਹ ਸਾਰੇ 10ਵੀਂ ਪੀੜ੍ਹੀ ਦੇ ਜਿਹੜੇ ਸਾਡੇ ਰਿਆਜ਼ ਸਾਹਿਬ ਮੌਜੂਦ ਨੇ, ਅਤੇ ਅੱਗੇ ਬੱਚੇ ਵੀ ਸਾਡੇ ਮਾਸ਼ਾਅੱਲਾ ਨਹੀਂ ਕਿ ਮਖਸੂਸ ਤਬਕੇ ਤੱਕ ਹੀ ਰਹਿ ਗਿਆ, ਅਲਹਮਦੁਲਿਲਾ ਇਹ ਸੀਨਾ ਬਰ ਸੀਨਾ ਕਲਾਸੀਕਲ ਮੂਸੀਕੀ ਚੱਲ ਰਹੀ ਸਾਡੇ ਖਾਨਦਾਨ 'ਚ, ਔਰ ਬਹੁਤ ਸਾਰੇ ਬੱਚੇ ਨਿਊ ਟੈਲੈਂਟ ਇਨਸ਼ਾਅੱਲਾ ਬਹੁਤ ਜਲਦ ਤੁਹਾਨੂੰ ਵੇਖਣ ਨੂੰ ਮਿਲਣਗੇ ਟੀਵੀਆਂ 'ਤੇ, ਵਟਐਵਰ ਜਿੱਥੇ ਵੀ ਮੌਕਾ ਮਿਲੇਗਾ ਉਹ ਆਪਣੀ ਪਰਫਾਰਮੈਂਸ ਦੇਣਗੇ। ਮੇਰੇ ਵਾਲਦ ਸਾਹਿਬ ਨੇ ਜਦੋਂ ਪਾਕਿਸਤਾਨ ਬਣਿਆ ਉਦੋਂ ਸੱਸ ਸਾਹਿਬ ਦੇ ਸੀ, ਜਦੋਂ ਮਾਈਗ੍ਰੇਟ ਹੋ ਕੇ ਪਾਕਿਸਤਾਨ ਆਏ, ਭਰਾਵਾਂ ਕੋਲ ਇਬਤਦਾਈ ਤਲੀਮ ਸੁਣ ਕੇ, ਕਿਉਂਕਿ ਇੱਕ ਘਰ ਦਾ ਮਾਹੌਲ ਐਸਾ ਸੀ ਕਿ ਕਲਾਸੀਕਲ ਮੂਸੀਕੀ ਸੀ ਸਾਰੀ ਹਰ ਪਾਸੇ, ਔਰ ਭਰਾ ਬੜੇ ਵੈੱਲ ਨੋਨ ਪਰਸਨ ਬਣ ਚੁੱਕੇ ਸੀ। ਫਿਰ ਜਿਹੜੇ ਰਿਸ਼ਤੇਦਾਰ ਸਨ ਉਹ ਵੀ ਪ੍ਰੋਪਰ ਕਲਾਸੀਕਲ ਗਾਉਂਦੇ, ਜਿਵੇਂ ਨਿਆਜ਼ ਹੁਸੈਨ ਸ਼ਾਮੀ ਸਾਹਿਬ ਸਨ, ਉਹ ਵੱਡੇ ਸਨ ਉਸ ਟਾਈਮ ਦੇ ਵਕਤ ਦੇ, ਜਿਹੜੇ ਸਲਾਮਤ ਅਲੀ ਖਾਨ ਦਾ ਨਜ਼ਾਕਤ ਅਲੀ ਖਾਨ ਸਾਹਿਬ ਤੋਂ ਹੀ ਵੱਡੇ ਸਨ। ਜਿਹੜੇ ਉਸਤਾਦ ਅਖਤਰ ਅਲੀ ਖਾਨ ਸਾਹਿਬ ਨੇ ਸਲਾਮਤ ਅਲੀ ਖਾਨ ਸਾਹਿਬ ਤੋਂ ਪਹਿਲੇ ਵਫਾਤ ਪਾ ਗਏ, ਹਾਂਜੀ ਕਿੰਨਾ ਅਰਸਾ ਤਕਰੀਬਨ? ਤਕਰੀਬਨ ਕੁਛ 6 ਸਾਲ ਤੱਕ, 6 ਸਾਲ, ਹਾਂਜੀ 6 ਸਾਲ ਪਹਿਲੇ ਰਹਿੰਦੇ ਇੱਥੇ ਹੀ। ਉਹਦੇ ਵਿੱਚ ਇਹਨਾਂ ਨੇ ਗ੍ਰੈਜੂਏਸ਼ਨ ਕੀਤੀ ਅੰਮ੍ਰਿਤਸਰ ਕਾਲਜ ਮੋਹਤਾਜ, ਠੀਕ ਹੈ, ਨਾਲ ਨਾਲ ਮਸੀਕੀ ਦਾ ਵੀ ਕਰਦੇ ਰਹੇ। ਫਿਰ ਇਹਨਾਂ ਨੇ ਕਾਫੀ ਸਾਰੇ ਪ੍ਰੋਗਰਾਮ ਮੁਲਤਾਨ ਰੇਡੀਓ ਤੋਂ ਸ਼ੁਰੂ ਕੀਤਾ ਇਹਨਾਂ 13 ਸਾਲ ਦੀ ਕਲਾਸੀਕਲ ਮਿਊਜ਼ਿਕ ਆਪਣੇ ਭਰਾ ਛੋਟੇ ਦੇ ਨਾਲ ਜ਼ਾਕਰ ਅਲੀ ਖਾਨ ਸਾਹਿਬ ਦੇ ਨਾਲ। ਫਿਰ ਲਾਹੌਰ ਸ਼ਿਫਟ ਹੋ ਗਏ, ਲਾਹੌਰ ਆ ਕੇ ਫਿਰ ਉਹਨਾਂ ਨੇ ਕਾਫੀ ਸਾਰੇ ਪਰਫਾਰਮੈਂਸਾਂ ਦਿੱਤੀਆਂ, ਕਾਫੀ ਸਾਰੇ ਮੁਲਕਾਂ 'ਚ ਟਰੈਵਲ ਵੀ ਕੀਤਾ ਉਹਨਾਂ ਨੇ, ਕਾਫੀ ਸਾਰੀ ਉਹਨਾਂ ਨੇ ਬੰਦਿਸ਼ਾਂ ਉੱਤੇ ਗਾਏ ਵੀ, ਉਹਨਾਂ ਨੇ ਕਲਾਸੀਕਲ ਬੜੇ ਅੱਛੇ ਤਰੀਕੇ ਨਾਲ ਉਹਨਾਂ ਨੇ ਸਪਰੈਡ ਵੀ ਕੀਤਾ ਅਤੇ ਗਾਇਆ ਵੀ। ਫਿਰ ਉਹਨਾਂ ਨੇ ਇਹ ਸੋਚਿਆ ਕਿ ਯਾਰ ਐਸੀ ਚੀਜ਼ ਮੈਂ ਬਣਾਵਾਂ ਕਿ ਜਿਹੜੀ ਆਉਣ ਵਾਲੀਆਂ ਨਸਲਾਂ ਤੱਕ ਕਲਾਸੀਕਲ ਮੂਸੀਕੀ ਜਿਹੜੀ ਹੈ ਨਾ ਉਹ ਕਾਇਮ ਦਾਇਮ ਰਹੇ, ਇਹ ਨਾ ਹੋਵੇ ਕਿ ਸਿਰਫ ਮੇਰੇ ਮਦੂਦ ਤੱਕ ਰਹੇ ਜਾਂ ਉਸਤਾਦਾਂ ਦੀ ਮਦੂਦ ਤੱਕ ਰਹੇ। ਉਹ ਕਿਸੇ ਤਰੀਕੇ ਨਾਲ ਉਹਨਾਂ ਨੇ ਫਿਰ ਮਿਊਸੀਕੀ ਦੇ ਉੱਤੇ 4 ਕਿਤਾਬਾਂ ਲਿਖੀਆਂ, ਉਹਨਾਂ 'ਚੋਂ ਇੱਕ ਕਿਤਾਬ ਜਿਹੜੀ ਬੜੀ ਮਸ਼ਹੂਰ ਹੋਈ, ਮਸ਼ਹੂਰ ਜ਼ਮਾਨਾ ਜਿਹੜੀ ਹੁਣ ਤੱਕ ਛਪਦੀ ਪਈ, ਉਹਨਾਂ ਰੰਗੇ ਮੂਸੀਕੀ, ਜਿਹਨੂੰ ਮੈਂ ਰੀਪਬਲਿਸ਼ ਕੀਤਾ ਦੁਬਾਰਾ ਤੋਂ। ਸ਼ਾਗਿਰਦੀ ਕਿਸੇ ਦੀ ਨੀ ਕੀਤੀ, ਪੰਜਾਂ ਭਰਾਵਾਂ ਨੇ, ਨਿਆਜ਼ ਹੁਸੈਨ ਸ਼ਾਮੀ ਜੀ ਨੇ, ਨਿਆਜ਼ ਹੁਸੈਨ ਸ਼ਾਮੀ ਸਾਹਿਬ ਕੋਲ ਇਹਨਾਂ ਨੇ ਪ੍ਰੋਪਰ ਜਿਹੜੇ ਨਾ ਪਹਿਲੇ ਬਾਪ ਕੋਲ ਲਿੱਤਾ, ਉਸ ਤੋਂ ਬਾਅਦ ਫਿਰ ਨਿਆਜ਼ ਹੁਸੈਨ ਸ਼ਾਮੀ ਸਾਹਿਬ ਕੋਲ ਇਹਨਾਂ ਨੇ ਤਰਬੀਅਤ ਸਾਰੀ ਕਲਾਸੀਕਲ ਮਿਊਜ਼ਿਕ ਦੀ ਲਿੱਤੀ। ਰਿਆਜ਼ ਅਲੀ ਸਾਹਿਬ ਬੈਠੇ ਨੇ ਨਾ, ਅਸੀਂ ਇਹਨਾਂ ਲਈ ਜਾਂਦੇ ਹਾਂ, ਔਰ ਰਿਆਜ਼ ਸਾਹਿਬ ਤੁਸੀਂ ਦੱਸੋ ਕਿ ਉਸਤਾਦ ਰਿਆਜ਼ ਅਲੀ ਖਾਨ ਸਾਹਿਬ, ਇਮਤਿਆਜ਼ ਅਲੀ ਖਾਨ ਸਾਹਿਬ ਦੋਨੋਂ ਇਕੱਠੇ ਦੋਨੋਂ ਭਰਾ ਗਾਉਂਦੇ ਰਹੇ ਨੇ, ਔਰ ਇਮਤਿਆਜ਼ ਅਲੀ ਸਾਹਿਬ ਸਾਡੇ ਕੋਲ ਦੁਨੀਆ 'ਚ ਇਸ ਵੇਲੇ ਨਹੀਂ ਮੌਜੂਦ, ਰੱਬ ਨੂੰ ਪਿਆਰੇ ਹੋ ਗਏ ਔਰ ਰੱਬ ਉਹਨਾਂ ਨੂੰ ਜਨਤਾ ਨਸੀਬ ਕਰੇ, ਬਹੁਤ ਅੱਛਾ ਗਾਉਂਦੇ ਸਨ। ਅਤੇ ਉਸਤਾਦ ਰਿਆਜ਼ ਅਲੀ ਖਾਨ ਸਾਹਿਬ ਕੋਲ ਪੁੱਛਣਾ ਕਿ ਤੁਸੀਂ, ਇਹੀ ਸਵਾਲ ਮੈਂ ਤੁਹਾਨੂੰ ਕਰਨਾ ਕਿ ਤੁਸੀਂ ਦੱਸੋ ਕਿ
ਪੰਜੋ ਭਰਾਵਾਂ ਨੇ ਕਿਹਦੇ ਕੋਲੋਂ ਸਿੱਖਿਆ ਔਰ ਫਿਰ ਦੂਸਰਾ ਹੈ ਕਿ ਸਲਾਮਤ ਅਲੀ ਖਾਨ ਸਾਹਿਬ ਦਾ ਬੜਾ ਨਾਂ ਹੋਇਆ ਕੀ ਵਜ੍ਹਾ ਹੈ ਕਿ ਉਹ ਓਨੀ ਸ਼ੋਹਰਤ ਇਹਨਾਂ ਨੂੰ ਨਹੀਂ ਮਿਲ ਸਕੀ ਜਿੰਨੀ ਉਹਨਾਂ ਨੂੰ ਮਿਲੀ ਸ਼ੋਹਰਤ ਮੁਰਾਦ ਕਿ ਜਿਹੜਾ ਪਬਲਿਕ ਕਲਾਸੀਕਲ ਦਾ ਨਾਂ ਆਵੇ ਤੇ ਸਲਾਮਤ ਅਲੀ ਖਾਨ ਸਾਹਿਬ ਨੂੰ ਕੀ ਨਾਂ ਲੈ ਫੌਰੀ ਤੌਰ ਤੇ ਤੇ ਅਖਤਰ ਅਲੀ ਖਾਨ ਸਾਹਿਬ ਜਿਹੜੇ ਨੇ ਥੋੜਾ ਜਿਹਾ ਨਾਮ ਦੇ ਹਵਾਲੇ ਨਾਲ ਪਿੱਛੇ ਰਹਿ ਗਏ ਕੀ ਵਜ੍ਹਾ ਹੈ ਉਹਨਾਂ ਦਾ ਆਪਣਾ ਮਸਲਾ ਸੀ ਉਹੀ ਜਾਣਦੇ ਮੈਂ ਜ਼ਿਆਦਾ ਇਸ ਮਸਲੇ ਨਹੀਂ ਜਾਣਦਾ ਅੱਛਾ ਚਲੋ ਠੀਕ ਹੈ ਵੈਸੇ ਤੁਸੀਂ ਉਹਨਾਂ ਦੀ ਮੌਸੀਕੀ ਦੇ ਬਾਰੇ ਚ ਆਪਣੀ ਉਹ ਸਾਂਝੀ ਕਰੋ ਕਿ ਤੁਸੀਂ ਸਮਝਦੇ ਹੋ ਕੈਸੇ ਗਾਇਕ ਮੈਂ ਬਹੁਤ ਅੱਛੇ ਗਾਇਕ ਸੀ ਬਹੁਤ ਅੱਛਾ ਗਾਇਆ ਬਹੁਤ ਅੱਛੀ ਦੁਨੀਆਂ ਨੂੰ ਮਨਾਇਆ ਅੱਛਾ ਉਹਦਾ ਲਹਿਕਾ ਵੀ ਅਸੀਂ ਵੇਖੀ ਕਿ ਜਵਾਬ ਨਹੀਂ ਦਿੱਤੋ ਉਹਨਾਂ ਦਾ ਅਸਤਰ ਖਾਨ ਦੇ ਸੁਲਤਾਨ ਅੱਛਾ ਕਮਾਲ ਸਾਡੇ ਕੋਲ ਜਨਾਬ ਪਾਰਸ ਸਾਹਿਬ ਤਸ਼ਰੀਫ ਰੱਖਦੇ ਨੇ ਔਰ ਪ੍ਰਵੇਸ਼ ਪਾਰਸ ਸਾਹਿਬ ਬਹੁਤ ਗੁਣੀ ਬੰਦੇ ਨੇ ਔਰ ਸੋਹਣੀ ਗੱਲਬਾਤ ਕਰਨ ਵਾਲੇ ਪਾਰਸ ਸਾਹਿਬ ਮੈਂ ਇਹ ਸਵਾਲ ਤੁਹਾਡੇ ਤੇ ਸ਼ਿਫਟ ਕਰਨਾ ਕਿਉਂਕਿ ਜ਼ਾਹਿਰ ਹੈ ਉਹ ਇੱਕ ਫੈਮਿਲੀ ਹੈਗੀ ਹੈ ਤੇ ਫੈਮਿਲੀ ਨੂੰ ਐਸਾ ਸਵਾਲ ਜਿਹੜਾ ਨਾ ਸ਼ਾਇਦ ਕਰਨਾ ਜਵਾਬ ਦੇਣਾ ਵੀ ਮੁਸ਼ਕਿਲ ਹੋਵੇ ਕਿਉਂਕਿ ਉਹ ਕਿਸੇ ਦੇ ਹਵਾਲੇ ਨਾਲ ਵੀ ਗੱਲ ਘੱਟ ਜਾਂ ਵੱਧ ਨਹੀਂ ਕਰ ਸਕਦੇ ਤੁਸੀਂ ਦੱਸੋ ਐਜ਼ ਏ ਇੱਕ ਲਿਸਨਰ ਦੇ ਤੌਰ ਤੇ ਤੁਸੀਂ ਇੱਕ ਅੱਛਾ ਸੁਣਨ ਵਾਲੇ ਹੋ ਮਿਊਜ਼ਿਕ ਪੜੇ ਲਿਖੇ ਬੰਦੇ ਵੀ ਸਨ ਇੱਕ ਦੌਰ ਸੀ ਕਿ ਮੈਂ ਉਹਨੂੰ ਤਬਲਾ ਵਜਾਉਂਦਾ ਸੀ ਅਖਤਰ ਅਲੀ ਖਾਨ ਜਦੋਂ ਵੀ ਗਾਉਣਾ ਬੜੇ ਬੜੇ ਮਸ਼ਹੂਰ ਤਬਲਾ ਨਵਾਜ਼ ਡਰਦੇ ਸਨ ਮਤਲਬ ਲੈਕਾਰੀ ਦਾ ਕੰਮ ਇਸ ਤਰ੍ਹਾਂ ਦਾ ਸੀ ਲੈਕਾਰੀ ਤੋ ਮੇਰੇ ਕੋ ਬਹੁਤ ਜ਼ਿਆਦਾ ਆਉਂਦੇ ਸਨ ਕਿਉਂਕਿ ਬੈਠਕਾਂ ਦਾ ਕਲਚਰ ਸੀ ਠੀਕ ਹੈ ਤੇ ਗੁਲਾਮ ਸ਼ਬੀਰ ਗੁਲਾਮ ਜਾਫਰ ਉਹਨਾਂ ਦੀ ਬੈਠਕ ਸੀ ਬਦਰੁਦਮਾ ਕਬਰੁਦਮਾ ਗੁਲਾਮ ਹੈਦਰ ਖਾਨ ਤੋ ਅਖਤਰ ਅਲੀ ਖਾਨ ਦੀ ਮੇਰੇ ਨਾਲ ਬਹੁਤ ਜ਼ਿਆਦਾ ਹੀ ਦੋਸਤ ਸੀ ਪੜ੍ਹੇ ਲਿਖੇ ਬੰਦੇ ਵੀ ਸਨ ਗੁਫ਼ਤਗੂ ਕਰਨੀ ਤੇ ਇਹ ਜਿਹੜਾ ਨਾਮ ਹੈ ਜਾਂ ਚੀਜ਼ਾਂ 'ਚ ਕਿਸੇ ਵੀ ਦੇਖੋ ਨਾ ਸ਼ਾਇਰੀ ਹੈ ਕੁਝ ਵੀ ਮੁਸੀਕੀ ਅਖਤਰ ਅਲੀ ਖਾਨ ਵੀ ਬਹੁਤ ਅੱਛੇ ਸੀ ਜ਼ਾਕਿਰ ਅਲੀ ਖਾਨ ਬੜੇ ਸੁਰੀਲੇ ਸਨ ਤਸੱਦਕ ਸਾਹਿਬ ਜ਼ਿਆਦਾਤਰ ਤਰਜ਼ਾਂ ਬਣਾਈਆਂ ਗਾਉਂਦੇ ਵੀ ਸਨ ਕਲਾਸੀਕਲ ਲੇਕਿਨ ਸਲਾਮਤ ਅਲੀ ਖਾਨ ਦੇ ਵੱਡੇ ਭਰਾ ਵੀ ਸਨ ਨਜ਼ਾਕਤ ਅਲੀ ਖਾਨ ਉਹਨਾਂ ਨੂੰ ਕੁਝ ਅੱਲਾ ਨੇ ਇਸ ਤਰ੍ਹਾਂ ਦੀ ਸਲਾਹੀ ਦਿੱਤੀ ਲੈਕਾਰੀ ਉਹਨੂੰ ਫੀਲਿੰਗ ਉਹ ਇੱਕ ਕੁਦਰਤ ਦੇ ਕੰਮ ਇਹ ਕੁਝ ਸਾਰਾ ਸਿਲਸਿਲਾ ਜਿਹੜਾ ਮਤਲਬ ਨਸੀਬ ਦਾ ਵੀ ਇਹਦੇ ਆ ਨਸੀਬ ਵੀ ਕੁਦਰਤ ਵੀ ਸਾਰਾ ਕੁਝ ਰਲ ਮਿਲ ਕੇ ਪਤਾ ਨਹੀਂ ਸਲਾਮਤ ਅਲੀ ਖਾਨ ਜੀ ਲੱਗਦਾ ਕਿ ਜਿਵੇਂ ਕੋਈ ਉਤਰੇ ਲੋਕ ਸਨ ਲੇਕਿਨ ਅਖਤਰ ਅਲੀ ਖਾਨ ਵੀ ਕੋਈ ਮਾਮੂਲੀ ਚੀਜ਼ ਨਹੀਂ ਸਨ ਮਤਲਬ ਬੜੀ ਵੱਡੀ ਗੱਲ ਕੋਈ ਕਿਸੇ ਪ੍ਰੋਫੈਸ਼ਨਲ ਬੰਦੇ ਪ੍ਰੈਕਟੀਕਲ ਕਰਨ ਵਾਲੇ ਨੇ ਕਿਤਾਬ ਨਹੀਂ ਲਿਖੀ ਕਿਉਂਕਿ ਅਸੀਂ ਤੇ ਅਸੀਂ ਵੀ ਟੀਚਰ ਅਸੀਂ ਪਰਫਾਰਮਰ ਨਹੀਂ ਗਏ ਕਿਤਾਬਾਂ ਮੈਂ ਵੀ ਦੋ ਤਿੰਨ ਚਾਰ ਲਿਖੀਆਂ ਬੋਲਤੇ ਸੁਰ ਤਾਲਾਂ ਟੋੜੀ ਕੀ ਰਵਾਇਤ ਅੱਜ ਕੱਲ੍ਹ ਇੱਕ ਕਾਨੜੇ ਦੀ ਕਿਤਾਬ ਹੈ ਲੇਕਿਨ ਇਹ ਬੜੀ ਗੱਲ ਕਿ ਪ੍ਰੈਕਟੀਕਲ ਬੰਦੇ ਨੇ ਨੌਰੰਗੇ ਮੂਸੀਕੀ ਬੜੀ ਕੋਸ਼ਿਸ਼ ਨਾਲ ਖੋਜ ਨਾਲ ਲਿਖੀ ਬਸ ਇੱਕ ਕੰਮ ਅੱਗੋਂ ਅਸੀਂ ਤੇ ਸ਼ਾਨ ਇਹਨਾਂ ਨੂੰ ਕਵਾਂਗੇ ਕਿ ਜ਼ਾਹਿਰ ਇਹ ਕੰਮ ਇੱਕ ਸ਼ੁਰੂ ਕੀਤਾ ਹੈ ਲੇਕਿਨ ਇਹ ਬੜੀ ਦੇਰ ਹੋ ਗਈ ਛੇਤੀ ਚਾਹੀਦਾ ਸੀ ਕਿ ਜ਼ਾਹਿਰ ਇਹਨਾਂ ਦੇ ਨਾਲ ਵੀ ਕੋਈ ਨਹੀਂ ਸੀ ਸਾਥ ਅਸੀਂ ਇਹਨਾਂ ਦੇ ਨਾਲ ਹਾਂ ਉਹ ਹਰ ਸਾਲ ਮਤਲਬ ਆਪਣੇ ਲੋਕਾਂ ਨੂੰ ਖੁਦ ਯਾਦ ਰੱਖਣ ਸਰਬੱਤ ਅਲੀ ਤਸੱਦਕ ਅਲੀ ਖਾਨ ਦੇ ਬੇਟੇ ਉਹ ਮੈਂ ਦੇਖਿਆ ਆਪਣੇ ਬਾਪ ਦੇ ਉਹ ਚੀਜ਼ਾਂ ਪੋਸਟਾਂ ਪਾਈ ਰੱਖਦੇ ਇਹ ਵੀ ਮਤਲਬ ਅਖਤਰ ਅਲੀ ਖਾਨ ਦੀ ਰਿਕਾਰਡਿੰਗ ਮੈਨੂੰ ਕਹਿੰਦੇ ਮੁਹੱਈਆ ਕਰਾ ਦਿਓ ਉਹ ਅਸੀਂ ਕਰਾ ਦਿਆਂਗੇ ਉਹਨਾਂ ਨੂੰ ਅੱਗੇ ਪਹੁੰਚਾਉਣ ਤਾਂ ਕਿ ਉਹਨਾਂ ਦਾ ਕੰਮ ਅੱਗੇ ਪਹੁੰਚੇ ਬਲਕਿ ਆਪ ਵੀ ਪ੍ਰੈਕਟੀਕਲ ਕਰਕੇ ਤੋਂ ਪੇਸ਼ ਕਰਨ ਤਾਂ ਕਿ ਉਹਨਾਂ ਦਾ ਨਾਂ ਜ਼ਿੰਦਾ ਰਹੇ ਬਿਲਕੁਲ ਠੀਕ ਸਜਾਦ ਬਰੀ ਸਾਹਿਬ ਤਸ਼ਰੀਫ ਰੱਖਦੇ ਨੇ ਤੇ ਬਰੀ ਸਾਹਿਬ ਤੁਸੀਂ ਇੱਕ ਸਿੰਗਰ ਦੀ ਹੈਸੀਅਤ ਨਾਲ ਦੱਸੋ ਕਿ ਤੁਹਾਨੂੰ ਉਸਤਾਦ ਅਖਤਰ ਅਲੀ ਖਾਨ ਸਾਹਿਬ ਦਾ ਸੰਗੀਤ ਕਿਸਾ ਲੱਗਦਾ ਜੀ ਮਾਸ਼ਾਅੱਲਾ ਬਹੁਤ ਖੂਬਸੂਰਤ ਗਾਇਕ ਸਨ ਜਿਸ ਤਰ੍ਹਾਂ ਜ਼ਿਕਰ ਹੋ ਰਿਹਾ ਹੈ ਕਿ ਲੈ ਨੂੰ ਬੜਾ ਅੱਛਾ ਵੇਖਦੇ ਸਨ ਸੁਰ ਚ ਵੀ ਸਨ ਮਾਸ਼ਾਅੱਲਾ ਔਰ ਦੋਵੇਂ ਭਾਈ ਬਹੁਤ ਅੱਛਾ ਗਾਉਂਦੇ ਸਨ ਮੈਨੂੰ ਅਕਸਰ ਮੌਕਾ ਮਿਲਿਆ ਉਹਨਾਂ ਨੂੰ ਸੁਣਨ ਦਾ ਲੇਕਿਨ ਬੜਾ ਲੁਤਫ ਆਇਆ ਸੁਰ ਦਾ ਲੁਤਫ ਆਇਆ ਹੈ ਜੀ ਔਰ ਸੁਰ ਦੇ ਨਾਲ ਆਉਣ ਲੱਗੇ ਬੜੇ ਪਿਆਰੇ ਵੀ ਸਨ ਬੜੀ ਮੁਹੱਬਤ ਵਾਲੇ ਵੀ ਸਨ ਕਿਉਂਕਿ ਆਰਟਿਸਟ ਹੁੰਦਾ ਹੀ ਹੁੰਦਾ ਜਦੋਂ ਬੰਦਾ ਮੁਹੱਬਤ ਕਰਦਾ ਕਿਸ ਦੇ ਨਾਲ ਬਾਕੀ ਇਸ ਘਰਾਨੇ ਪੂਰੇ ਦੇ ਉੱਤੇ ਮਾਲਕ ਦੀ ਬੜੀ ਖਾਸ ਮਿਹਰਬਾਨੀ ਰਹੀ ਉਸਤਾਦ ਸਲਾਮਤ ਅਲੀ ਖਾਨ ਨਜ਼ਾਕਤ ਅਲੀ ਖਾਨ ਅਖਤਰ ਅਲੀ ਖਾਨ ਜ਼ਾਕਿਰ ਅਲੀ ਖਾਨ ਸਾਰੇ ਮਾਸ਼ਾਅੱਲਾ ਬਹੁਤ ਅੱਛਾ ਖੂਬਸੂਰਤ ਅੰਦਾਜ਼ ਔਰ
ਲੁਤਫ ਅੰਦੋਜ਼, ਹਾਲਾਂਕਿ ਕੋਈ ਐਡਾ ਪਤਾ ਨਹੀਂ ਸੀ ਬਚਪਨ 'ਚ ਕਲਾਸੀਕਲ ਦੇ ਬਾਰੇ 'ਚ, ਲੇਕਿਨ ਫਿਰ ਵੀ ਉਹ ਸੁਰ ਦੇ ਨਾਲ ਲਗਾਓ ਜਿਹੜਾ ਸੀ ਉਹ ਉਸੇ ਤਰ੍ਹਾਂ ਗਾਮਜ਼ਨ ਰੱਖਦਾ ਸੀ ਜ਼ਿਹਨ ਨੂੰ ਕਿ ਯਾਰ ਹੈ ਕਮਾਲ ਲੋਕ ਨੇ ਐਸੇ ਲੋਕ। ਔਰ ਲਾਜਵਾਬ ਅਖਤਰ ਅਲੀ ਖਾਨ ਸਾਹਿਬ ਬਹੁਤ ਖੂਬਸੂਰਤ ਸੁਰੀਲੇ ਲੈਕਾਰ, ਦੁਰਤ ਬਲੰਪਤ ਦੋਵੇਂ ਚੀਜ਼ਾਂ 'ਚ ਮਾਸ਼ਾਅੱਲਾ ਮਹਾਰਤ ਰੱਖਦੇ ਸਨ। ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਸ਼ੌਕਤ ਭੱਟ ਸਾਹਿਬ ਬਹੁਤ ਹੀ ਇਹਨਾਂ ਦੀ ਸੰਗਤ ਰਹੀ ਹੈ, ਉਸਤਾਦ ਅਖਤਰ ਅਲੀ ਖਾਨ ਸਾਹਿਬ ਦੀ ਔਰ ਹੋਰ ਵੀ ਗੋਈਆਂ ਨਾਲ ਬਹੁਤ ਇਹਨਾਂ ਦਾ ਤਾਲੁਕ ਹੈ। ਸ਼ੌਕਤ ਸਾਹਿਬ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ, ਤੁਸੀਂ ਕੀ ਕਹਿੰਦੇ ਹੋ ਅਖਤਰ ਸਾਹਿਬ ਦੇ ਬਾਰੇ 'ਚ? ਮੈਂ ਤਾਂ ਜੀ ਬਸ ਇਹ ਕਹਾਂਗਾ ਕਿ ਜਿਸ ਤਰ੍ਹਾਂ ਦੋ ਦਰਖਤ ਨਹੀਂ ਵੱਡੇ ਵੱਡੇ ਹੁੰਦੇ, ਮੈਂ ਦੋ ਅੰਬ ਦੇ ਦਰਖਤ ਨੇ, ਇਸ ਤਰ੍ਹਾਂ ਉਸਤਾਦ ਸਲਾਮਤ ਅਲੀ ਖਾਨ, ਨਜ਼ਾਕਤ ਅਲੀ ਖਾਨ, ਦਰਮਿਆਨ ਇੱਕ ਛੋਟਾ ਦਰਖਤ ਹੁੰਦਾ ਮਗਰ ਮਿਠਾਸ ਉਹਦੀ ਇੱਕ ਆਪਣੀ ਹੁੰਦੀ। ਇਹ ਉਸਤਾਦ ਅਖਤਰ ਅਲੀ ਖਾਨ, ਜ਼ਾਕਰ ਅਲੀ ਖਾਨ ਦੀ ਉਹ ਮਿਠਾਸ ਸੀ ਜਿਹਨੂੰ ਤੁਸੀਂ ਬੁਲਾ ਨਹੀਂ ਸਕਦੇ। ਉਹ ਵੱਡੇ ਦਰਖਤ ਸਨ ਕਿਉਂਕਿ ਉਸਤਾਦ ਸਲਾਮਤ ਅਲੀ ਖਾਨ, ਨਜ਼ਾਕਤ ਅਲੀ ਖਾਨ ਵੱਡੇ ਨਾਂ ਸਨ, ਉਹਨਾਂ ਦੇ ਆਪਣੀ ਜਗ੍ਹਾ 'ਤੇ ਨਾਮ ਮਕਾਮ ਮੌਜੂਦ ਹੈ। ਮਗਰ ਅਖਤਰ ਅਲੀ ਖਾਨ, ਜ਼ਾਕਰ ਅਲੀ ਖਾਨ ਨੇ 25 ਬਰਸੀਆਂ ਗਾਈਆਂ ਨੁਸਰਤ ਫਤਿਹ ਅਲੀ ਖਾਨ ਦੇ ਬਾਪ ਦੀ, ਔਰ ਆਲਮਗੀਰ ਖਾਨ ਸਾਹਿਬ, ਉਸਤਾਦ ਆਲਮਗੀਰ ਖਾਨ ਸਾਹਿਬ ਦੀ ਬਰਸੀ ਮੋਹਰੀ ਰੋਡ 'ਤੇ ਹੁੰਦਾ ਪ੍ਰੋਗਰਾਮ, ਉਹ ਗਾਈਆਂ 25-30 ਬਰਸੀਆਂ ਗਾਈਆਂ ਨੇ। ਔਰ ਹਰ ਦਫ਼ਾ ਮੈਂ ਹਾਸ਼ਾ ਵਕਾਲਾ ਮੇਰੇ ਸਾਹਮਣੇ ਖਾਨ ਸਾਹਿਬ ਉਸਤਾਦ ਸਲਾਮਤ ਅਲੀ ਖਾਨ ਨੇ ਕਿਹਾ, ਅਖਤਰ ਤੂੰ ਐਸਾ ਗਾਇਆ ਕਿ ਹੁਣ ਮੇਰਾ ਗਾਉਣ ਨੂੰ ਦਿਲ ਨਹੀਂ ਕਰਦਾ। ਬੈਰਾਗੀ ਗਾਈ ਮੁਲਤਾਨ ਆਪਣਾ ਫੈਸਲਾਬਾਦ ਦੇ ਵਿੱਚ, ਅਖਤਰ ਖਾਂ ਬੈਠਾ ਆਪਣਾ, ਨੁਸਰਤ ਖਾਂ ਬੈਠਾ ਵਾ, ਉਸਤਾਦ ਸਲਾਮਤ ਅਲੀ ਖਾਨ ਬੈਠੇ ਨੇ, ਮੀਆਂ ਸ਼ੌਕਤ ਸਾਹਿਬ ਬੈਠੇ ਨੇ ਤਬਲੇ ਵਾਲੇ, ਅਤੇ ਖਾਨ ਸਾਹਿਬ ਨੇ ਜਾ ਕੇ ਕਿਹਾ, ਖਾਨ ਸਾਹਿਬ ਕਬੂਲ ਹੈ। ਕਹਿਣ ਲੱਗਾ, ਅਖਤਰ ਤੂੰ ਐਸਾ ਗਾਇਆ ਕਿ ਮੇਰਾ ਹੁਣ ਗਾਉਣ ਨੂੰ ਦਿਲ ਨਹੀਂ ਕਰਦਾ, ਮੇਰਾ ਦਿਲ ਕਰਦਾ ਕਿ ਮੈਂ ਹੁਣ ਤੇਰੇ ਮੇਰੀ ਕੰਨਾਂ ਦੇ ਵਿੱਚ ਉਹ ਆਵਾਜ਼ਾਂ ਜਿਹੜੀਆਂ ਤਾਂ ਗੂੰਜ ਰਹੀਆਂ ਨੇ। ਔਰ 1.5 ਘੰਟਾ ਉਹਨੇ ਬੈਰਾਗੀ ਗਾਈ, ਬੈਰਾਗੀ ਗਾਉਣ ਤੋਂ ਬਾਅਦ ਕਹਿਣ ਲੱਗੇ, ਯਾਰ ਮੈਨੂੰ ਸ਼ੌਕਤ ਭੱਟ ਸਾਹਿਬ ਹੋਰ ਕੀ ਚਾਹੀਦਾ, ਮੇਰੀ ਜ਼ਿੰਦਗੀ ਦਾ ਸਾਰਾ ਹੀ ਜਿਹੜਾ ਸੀ ਨਾ ਉਹ ਆਸ ਪੂਰੀ ਹੋ ਗਈ। ਮੈਨੂੰ ਖਾਨ ਸਾਹਿਬ ਸਲਾਮਤ ਖਾਨ ਨੇ ਇਹ ਗੱਲ ਕਹਿਤੀ ਕਿ ਯਾਰ ਮੇਰਾ ਭਰਾ ਬਹੁਤ ਅੱਛਾ ਗਾਇਆ, ਖਾਨ ਸਾਹਿਬ ਇਸ ਤਰ੍ਹਾਂ ਲਿਖ ਹੋਈ ਸਨ। ਔਰ ਛੂਟਤਾਨ ਕਹਿੰਦੇ ਸਨ, ਇਸ ਤਰ੍ਹਾਂ ਲੱਗਦਾ ਸੀ ਕਿ ਆਈਆਂ ਤਬਲੀਆਂ ਨਹੀਂ ਹੈਗਾ, ਉਹ ਆਪ ਨਹੀਂ ਹੈਗੇ, ਉਹਨਾਂ ਦੇ ਪਤਾ ਲੱਗਿਆ ਕਿ ਮਸ਼ਹੂਰ ਸੀ ਕਿ ਛੂਟਤਾਨ ਇਸ ਤਰ੍ਹਾਂ ਕਹਿੰਦੇ ਸੀ ਕਿ ਪਤਾ ਲੱਗਦਾ ਸੀ ਕਿ ਜਾਂ ਜੋ ਕਹਿੰਦੇ ਨੇ ਤੀਰ ਨਿਕਲਦਾ ਵਾ ਇਸ ਤਰ੍ਹਾਂ ਕਰਕੇ, ਕਿਉਂਕਿ ਬੈਠੇ ਨੇ ਪਾਰਾ ਸਾਹਿਬ ਕੋਸੀ ਕਿ ਨੂੰ, ਮੇਰਾ ਉਹਨਾਂ ਦਾ ਬਹੁਤ ਕੋਈ 35-40 ਸਾਲ ਦਾ ਤਲਕ ਰਿਹਾ, ਬਹੁਤ ਜ਼ਿਆਦਾ ਕਿਉਂਕਿ ਮੈਂ ਹੋਰ ਘਰਾਂ ਦਾ ਆਦਮੀ ਹਾਂ। ਮੇਰਾ ਮੌਸੀਕੀ ਨਾਲ ਲਵ ਸੀ, ਬਸ ਇੱਕ ਐਸੀ ਜਗ੍ਹਾ 'ਤੇ ਮੁਲਾਕਾਤ ਹੋਈ, ਉਸ ਤੋਂ ਬਾਅਦ ਉਹ ਪੜ੍ਹੇ ਲਿਖੇ ਲੋਕ ਸਨ, ਪੜ੍ਹੇ ਲਿਖੇ ਲੋਕਾਂ ਦੇ ਨਾਲ ਬੰਦੇ ਦੀ ਗੱਪਸ਼ਪ ਹੋ ਜਾਂਦੀ ਅੱਛੀ ਤਰੀਕੇ ਨਾਲ। ਔਰ ਮੈਂ ਫਿਰ ਉਸ ਗੱਪਸ਼ਪ ਨੂੰ ਜਦ ਤੱਕ ਅੱਲਾਹ ਤਾਲਾ ਨੂੰ ਉਹਨਾਂ ਦੀ ਅੱਲਾਹ ਤਾਲਾ ਉਹਨਾਂ ਨੂੰ ਗਰੀਕ ਰਹਿਮਤ ਕਰੇ, ਅੱਲਾਹ ਤਾਲਾ ਨੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਬੜ ਸਾਹਿਬ ਜਿਹੜੀ ਗੱਲ ਕੀਤੀ ਜਾਂਦੀ ਹੈ ਕਿ ਕਲਾਸੀਕਲ ਦੇ ਘਰਾਣੇ ਜਿਹੜੇ ਨੇ ਬਾਹਰ ਦੱਸਦੇ ਨਹੀਂ ਕਿਸੇ ਨੂੰ, ਜਿਸ ਵਜ੍ਹਾ ਤੋਂ ਅੱਛਾ ਮਿਊਜ਼ਿਕ ਬਾਹਰ ਨਹੀਂ ਗਿਆ, ਉਹ ਆਪਣਾ ਗੁਜ਼ਾਰਿਸ਼ ਖਾਨ ਸਾਹਿਬ, ਗੁਜ਼ਾਰਿਸ਼ ਇਹ ਆ ਕਿ ਮੁਲਤਾਨ ਦੇ ਹੋਏ ਨੇ ਨਗਾਰਚੀ, ਉਹਨਾਂ ਦੇ ਮਤਲਬ ਕਿ ਅਸੀਂ ਕੀ ਕਹਿੰਦੇ ਸੀ, ਅਸੀਂ ਦੱਸਦੇ ਨਹੀਂ ਕਿਸੇ ਨੂੰ, ਜਿਹਨਾਂ ਨੂੰ ਸ਼ੌਕ ਹੁੰਦਾ ਵਾ ਉਹਨਾਂ ਨੇ ਆਪਣਾ ਬੇਟਾ ਛੋਟਾ ਜਿਹਾ ਬੱਚੇ ਨੂੰ ਮਾਸ਼ਕੀ ਬਣਾ ਕੇ ਉਹਨਾਂ ਦੇ ਘਰ ਪਾਣੀ ਪਾਉਣ ਵਾਸਤੇ ਲਾ ਦਿੱਤਾ, ਔਰ ਰੋਜ਼ ਪਾ ਜਾਵੇ ਪਾਣੀ ਭਰ ਕੇ, ਰੋਜ਼ ਪਾਣੀ ਭਰ ਕੇ ਆਵੇ, ਔਰ ਰੋਜ਼ ਕੁਛ ਨਾ ਕੁਛ ਅੰਦਰੋਂ ਸਿੱਖ ਕੇ ਵਾਪਸ ਆ ਜਾ ਕਰੇ। 3 ਸਾਲਾਂ ਬਾਅਦ ਉਹਨਾਂ ਨੇ ਉਹ ਇੱਕ ਚੀਜ਼ ਸੀ ਜਿਹੜੀ ਤਿਆਰ ਕੀਤੀ, ਜਿਹੜੀ ਨਗਾਰਚੀ ਵਜਾਉਂਦੇ ਸਨ। ਉਹ ਤੋਂ ਬਾਅਦ ਉਹ ਨਿਆਜ਼ ਲੈ ਕੇ ਗਏ, ਕਹਿਣ ਲੱਗੇ ਖਾਸ ਤੁਹਾਡੇ ਬੱਚੇ ਨੇ, ਉਹ ਕਹਿਣ ਲੱਗੇ ਕਿੱਥੋਂ ਲਿਆ, ਉਹਨੇ ਕਿਹਾ ਸਰਕਾਰ ਤੁਸੀਂ ਦੇ ਕੇ ਰਾਜ਼ੀ ਨਹੀਂ, ਅਸੀਂ ਲੈਣ ਦੀ ਕੋਸ਼ਿਸ਼ ਕਰਦੇ ਪੈਸਾ, ਅਸੀਂ ਕੋਸ਼ਿਸ਼ ਕਰਕੇ ਲੈ ਲਿਆ। ਉਹਨੇ ਕਿਹਾ ਬੇਟਾ ਉਹਨੇ ਕਿਸ ਤਰ੍ਹਾਂ, ਉਹਨੇ ਕਿਹਾ ਮੇਰਾ ਬੱਚਾ ਅਸੀਂ ਮਾਸ਼ਕੀ ਬਣਾ ਕੇ ਤੁਹਾਡੇ ਘਰ ਵਾੜਿਆ ਸੀ, ਜਿਹਨਾਂ ਨੂੰ ਲੈਣ ਦਾ ਸ਼ੌਕ ਹੁੰਦਾ ਉਹ ਲੈ ਲੈਂਦੇ ਆ। ਇਜਾਜ਼ ਸਾਹਿਬ ਬੈਠੇ ਨੇ ਸਾਡੇ ਕੋਲ, ਉਸਤਾਦ ਇਜਾਜ਼ ਅਲੀ ਖਾਨ ਸਾਹਿਬ, ਇਜਾਜ਼ ਅਲੀ ਖਾਨ ਸਾਹਿਬ ਦੇ ਛੋਟੇ ਭਾਈ ਨੇ, ਔਰ ਬਹੁਤ ਹੀ ਖੂਬਸੂਰਤ ਵੀ ਗੋਈਏ ਨੇ, ਗਜ਼ਲ ਬਹੁਤ ਅੱਛੇ ਗਾਉਂਦੇ ਨੇ, ਔਰ ਕਾਫੀ ਜੀ। ਤੁਸੀਂ ਅਖਤਰ ਅਲੀ ਖਾਨ ਸਾਹਿਬ ਬਾਰੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ ਸਰ। ਉਹਨਾਂ ਦੇ ਬਾਰੇ 'ਚ ਮੈਂ ਸਿਰਫ ਇੰਨਾ ਹੀ ਕਹਾਂਗਾ ਕਿ ਮੇਰੇ ਵੱਡੇ ਭਾਈ ਸਨ, ਬੜੇ ਪਿਆਰ ਕਰਨ ਵਾਲੇ, ਮੁਹੱਬਤ ਕਰਨ ਵਾਲੇ, ਉਸ ਫੈਮਲੀ ਦੇ ਉੱਤੇ ਉਹਨਾਂ ਦਾ ਬਹੁਤ ਜ਼ਿਆਦਾ ਅਸਰ ਰਸੂਖ ਹੋ ਗਿਆ ਸੀ। ਮੇਰੇ ਨਾਲ ਬਹੁਤ ਪਿਆਰ ਕਰਦੇ ਸਨ, ਅੱਲਾਹ ਉਹਨਾਂ ਨੂੰ ਗਰੀਕੇ ਰਹਿਮਤ ਕਰੇ। ਮੇਰੇ ਜਿੰਨੇ ਵੀ ਸ਼ਾਮ ਚੁਰਾਸੀ ਘਰਾਣੇ ਦੇ ਸਪੂਤ ਨੇ, ਮੈਂ ਸਭ ਨੂੰ ਬਹੁਤ ਪਿਆਰ ਕਰਨਾ, ਬੜਾ ਲਵ ਕਰਨਾ। ਔਰ ਅਖਤਰ ਅਲੀ ਖਾਨ, ਜ਼ਾਕਰ ਅਲੀ ਖਾਨ ਮੇਰੇ ਇਸ ਤਰ੍ਹਾਂ ਹੀ ਸਨ, ਜਿਸ ਤਰ੍ਹਾਂ ਸਿਰ ਦੇ ਸਾਹਿਬ ਸਨ, ਮੇਰੀ ਭੈਣ ਦੇ ਸ਼ੋਰ ਸਨ, ਅਤੇ ਮੈਨੂੰ ਬੜੇ ਪਿਆਰੇ ਲੱਗਦੇ ਸਨ। ਉਹਨਾਂ ਦੇ ਬਾਰੇ 'ਚ ਮੈਂ ਇੰਨਾ ਕਿਹਾ। ਅੱਛਾ ਪਾਰਸ ਸਾਹਿਬ, ਤੁਹਾਡੇ ਨਾਲ ਫਿਰ ਇੱਕ ਸਵਾਲ ਤੁਹਾਡੇ ਨਾਲ। ਤੁਸੀਂ ਚੁੱਕੇ ਕਿਤਾਬ ਮੌਸੀਕੀ 'ਤੇ ਲਿਖੀ ਹੈ, ਉਹਨਾਂ ਨੇ ਵੀ ਕਿਤਾਬ ਲਿਖੀ ਹੈ। ਮੈਂ ਇੱਕ ਆਪਣੇ ਸਟੂਡੈਂਟ ਲਾਈਫ 'ਚ ਇੱਕ ਇੰਟਰਵਿਊ ਪੜ੍ਹਿਆ ਸੀ ਉਸਤਾਦ ਸਲਾਮਤ ਅਲੀ ਖਾਨ ਸਾਹਿਬ ਦਾ, ਰਾਮੀ 'ਚ ਛਪਿਆ ਸੀ, ਗੌਰਮੈਂਟ ਕਾਲਜ ਦਾ ਰਸਾਲਾ। ਉਹਦੇ 'ਚ ਸਾਡੇ ਚੰਦ ਇੱਕ ਦੋਸਤਾਂ ਨੇ ਇੰਟਰਵਿਊ ਕੀਤਾ ਸੀ, ਜਿਸ 'ਚ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਕੁਛ ਰਾਗ ਇਜਾਦ ਕੀਤੇ, ਠੀਕ ਹੈ,
सलामत अली खान साहब वड्डे बंदे सन, उन्होंने कोशिश की थी, चंद राग बनाए, उन्होंने बच्चे गाने दी कोशिश करते, ये अपनी अपनी कोशिश रिसर्च बंदा लगा रहा है। लेकिन राग बनाने वास्ते एक गल है, क्योंकि बने सगीर हिंदू पाक सारा कट्ठा है, मतलब पहले देख रहे कि हुण तक की कुछ बन चुके, ठीक है, मतलब अगर कोई नवा राग असी बनाने हैं तो देख, क्योंकि मौसीकी दी जिहड़ी किताबां छपियां ने अंग्रेजी च या हिंदी च किताबां, उर्दू च चंद किताबां ने, 5000 तो ज्यादा रागां दे नां ते उरियां मुरियां छप चुकी, जिहड़ियां कि नैट ते 1000-2000 रागां दे नां नैट तो लभ सकते। पहले देखे उन्होंने लिस्ट च ओह नां या उन्हां दी शकलां सरूप मौजूद ने, ते फिर अपने लोग कुछ चीज बनाई जाए, जिहड़ा कि बड़ा मुश्किल जिहा काम है। मतलब राग ते सलामत अली खान जे ओह लोग वी कहिंदे सन कि असीं 50 नहीं 100 राग, जिंदगी च बड़ी मुश्किल ने 50 राग काबू आउंदे ने, उन्हां नूं असर पैदा करन लई ਉਹ ਚੰਦ ਮਸ਼ਹੂਰ ਰਾਗ ਨੇ, ਉਹ ਕੋਈ ਅਸੀਂ ਲੋਕ ਉਹਨਾਂ ਨੂੰ ਕਰਨੇ। ਇਸੇ ਵਾਸਤੇ ਨੂੰ ਜੇ ਤੁਹਾਡਾ ਸਵਾਲ ਸੀ ਕਿ ਸਿੱਖਣਾ ਸਿਖਾਉਣਾ, ਕੰਮ ਹੀ ਡਿਸਿਪਲਿਨ ਦਾ। ਹੁਣ ਇਹ ਤੇ ਇਤਰਾਜ਼ ਠੀਕ ਨਹੀਂ ਕਿ ਘਰਾਣੇ ਵਾਲੇ ਲੋਕ ਸਿਖਾਉਂਦੇ ਨੇ, ਦਰਅਸਲ ਹਰ ਲੈਵਲ ਦੇ ਟੀਚਰ ਅਲੱਗ ਹੋਣੇ ਚਾਹੀਦੇ। ਇੱਕ ਟੀਚਰ ਹੋਣਾ ਚਾਹੀਦਾ ਜਿਹੜਾ ਸਿਰਫ ਬੇਸਿਕ ਦੱਸੇ, ਇਹ ਸੀਨੀਅਰ ਟੀਚਰਾਂ ਨੂੰ ਵੀ ਬਰਦਾਸ਼ਤ ਕਰਨਾ ਹੁੰਦਾ ਹੈ ਕਿ ਇੱਕ ਬੰਦਾ ਸ਼ਿਕਾਇਤ ਕਰ ਦਿੰਦਾ, ਉਹ ਕਹਿੰਦਾ ਮੈਂ ਭਾਵੇਂ ਮੈਨੂੰ ਕੁਝ ਨਹੀਂ ਆਉਂਦਾ, ਉਹ ਦੂਜੇ ਬੰਦੇ ਕੋਲ ਜਾਏ ਨਾ। ਅਸੀਂ ਇਸ ਗੱਲ ਦੀ ਕਾਇਲ ਨਹੀਂ ਕਿ ਜੇ ਇਹ ਜੇ ਕਰਾਨਾ ਸਿਸਟਮ ਹੈ, ਇਹ ਵੀ ਬਹੁਤ ਅੱਛਾ, ਲੇਕਿਨ ਮੁਖਤਲਿਫ ਲੋਕਾਂ ਨੂੰ ਕਬੂਲ ਕਰਨਾ ਕਿ ਬੇਸਿਕ ਇੱਕ ਬੰਦਾ ਸਿਖਾਏ, ਜਿਸ ਲਈ ਆਵਾਜ਼ ਸੁਰ 2-3 ਪਲਟੇ ਸੈੱਟ ਹੋ ਜਾਣ ਲੈ, ਉਸ ਤੋਂ ਬਾਅਦ ਅਗਲਾ ਬੰਦਾ ਸੀਨੀਅਰ ਜਿਹੜਾ ਉਹ ਸਿਖਾਏ, ਫਿਰ ਉਸ ਤੋਂ ਬਾਅਦ ਸੀਨੀਅਰ ਬੰਦਾ ਸਿਖਾਏ, ਜੇ ਉਹਦੇ ਨਰਸਰੀ ਹੈ, ਸਕੂਲ ਹੈ, ਕਾਲਜ ਹੈ, ਫਿਰ ਜਾ ਕੇ ਯੂਨੀਵਰਸਿਟੀ ਦੀ ਵਾਰੀ ਆਉਂਦੀ। ਇੱਥੇ ਬੰਦਾ ਯੂਨੀਵਰਸਿਟੀ ਵਾਲਾ ਸਟੈਪ ਬਾਈ ਸਟੈਪ, ਲੋਕ ਆਵਾਜ਼ ਦਾ ਰਿਆਜ਼ ਨਹੀਂ ਕਰਨਾ ਚਾਹੁੰਦੇ, ਸਿੱਖਣਾ ਲੋਕਾਂ ਸਿੱਖਣ ਵਾਲੇ ਚ ਸਬਰ ਨਹੀਂ ਹੈਗਾ, ਉਹ ਪਹਿਲੇ ਆਵਾਜ਼ ਕਲਾਮ ਬਣੇ, ਉਹ ਫਿਰ ਕਿਸੇ ਲਈ ਪ੍ਰੈਕਟੀਕਲ ਦੀ ਕਿਸੇ ਲਈ ਹੋਏਗੀ ਨਾ ਫੋਰਮ, ਤੋ ਅਸਤਾਇੰਤਰੀ ਐਸੇ ਨਹੀਂ ਕਿ ਆਵਾਜ਼ ਕਲਾਮ ਬਣੇ ਗਲੇ ਚ ਉਹ ਚੀਜ਼ਾਂ ਮੌਜੂਦ ਹੋਣ ਜਗ੍ਹਾ, ਤੇ ਫਿਰ ਉਹ ਅਸਤਾਇੰਤਰੀ ਯਾਦ ਹੁੰਦੇ ਨੇ। ਇਲਮ ਤੇ ਆ ਵੀ ਜਾਂਦਾ ਹੈ, ਇਹ ਰਾਗ ਅਰੋਈ ਬਰੋਈ ਵਾਦੀ ਸਵਾਦੀ, ਉਹ ਅਸਲ ਤੇ ਗਾਇਕੀ ਚੀਜ਼ ਹੈ, ਉਸਤਾਦਾਂ ਪ੍ਰੈਕਟੀਕਲ ਪਹਿਲੇ ਉਸਤਾਦਾਂ ਨੂੰ ਸੁਣੇ ਵੀ, ਇਹ ਵੀ ਇੱਕ ਸਬਕ ਦਾ ਹਿੱਸਾ, ਅੱਛੇ ਲੋਕਾਂ ਕੋਲ ਬੈਠੇ, ਇਹ ਇਹ ਵਜ੍ਹਾ ਇਹ ਚੀਜ਼ ਹੈ। ਬਿਲਕੁਲ ਠੀਕ, ਨਾ ਸਾਹਿਬ ਰਾਜ ਸਾਹਿਬ ਤੁਹਾਡੇ ਕੋਲ ਤਸ਼ਰੀਫ ਕਰਦੇ ਨੇ, ਨਾ ਸਾਹਿਬ ਰਾਜ ਸਾਹਿਬ ਬਹੁਤ ਗਲੂਕਾਰ ਨੇ, ਗੀਤ ਕਰਦੇ ਨੇ, ਔਰ ਅਸੀਂ ਇਹਨਾਂ ਨੂੰ ਖਾਸ ਡਰੈਸ ਵੇਖਦੇ ਹਾਂ। ਨਾ ਸਾਹਿਬ ਰਾਜ ਸਾਹਿਬ, ਤੁਸੀਂ ਕੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋਗੇ ਉਸਤਾਦ ਅਖਤਰ ਅਲੀ ਖਾਨ ਸਾਹਿਬ ਦੇ ਹਵਾਲੇ ਨਾਲ? ਜੀ, ਉਸਤਾਦ ਅਖਤਰ ਅਲੀ ਖਾਨ ਸਾਹਿਬ ਨਾਲ ਮੁਲਾਕਾਤ ਮੇਰੀ ਜਿਹੜੀ ਹੈ ਜੰਗ ਅਖਬਾਰ ਦੇ ਦਫ਼ਤਰ ਹੋਈ ਪਹਿਲੀ, ਜਦੋਂ ਮੇਰਾ ਬੇਟਾ ਸਿੰਗਰ ਬਣ ਰਿਹਾ ਸੀ, ਅਤੇ ਬਹੁਤ ਖੁਸ਼ ਇਖਲਾਕ ਅਤੇ ਆਪਣੇ ਕੰਮ ਦੇ ਜਿਹੜੇ ਨਾ, ਜਿਹਨੂੰ ਕਹਿੰਦੇ ਨੇ ਕਸਬੀ ਅਤੇ ਗੁਣੀ ਆਦਮੀ, ਇੰਨੀ ਮਹਾਰਤ ਰੱਖਦੇ ਸਨ ਆਪਣੇ ਨਾਲ, ਹਾਲਾਂਕਿ ਮੈਨੂੰ ਵੀ ਇੰਨਾ ਨਹੀਂ ਸੀ ਪਤਾ, ਲੇਕਿਨ ਸੁਣਦੇ ਹੋਈਦਾ ਸੀ ਉਹਨਾਂ ਨਾਲ, ਅਤੇ ਫਿਰ ਪਤਾ ਲੱਗਦਾ ਸੀ ਪ੍ਰੋਗਰਾਮ 'ਤੇ ਜਾ ਕੇ ਕਿ ਕੋਈ ਕੰਮ ਕਰਦੇ ਨਹੀਂ ਨਾ, ਮਤਲਬ ਅੱਛਾ ਜਿਹੜਾ, ਅਤੇ ਆਦਤਨ ਬਹੁਤ ਅੱਛੇ ਸਨ ਜਨਾਬ, ਬੜਾ ਮਜ਼ਾ ਆਉਂਦਾ ਸੀ ਜਦੋਂ ਵੀ ਜਾਣਾ ਦਫ਼ਤਰ ਦੇ ਵਿੱਚ ਜਨਾਬ, ਉੱਥੇ ਬੈਠੇ ਹੋਣਾ ਜੰਗ ਦੇ, ਜੰਗ ਵਾਲੇ ਜ਼ਿਆਦਾ ਉਹਨਾਂ ਦੇ ਸ਼ੋਅ ਜਿਹੜੇ ਨਾ ਬਹੁਤ ਜ਼ਿਆਦਾ ਆਵਾਜ਼ ਦੇ ਅਤੇ ਉਹਨਾਂ ਦੇ ਬਹੁਤ ਸ਼ੋਅ ਕਰਦੇ ਸਨ, ਅਤੇ ਬੜਾ ਅੱਛਾ ਲੱਗਦਾ ਸੀ, ਔਰ ਅੱਛੀ ਤਾਲੀਮ ਦੇਣ ਦੇ ਵੀ ਮਾਸਟਰ ਆਦਮੀ ਸਨ ਜਨਾਬ। ਅਤੇ ਦੇਖੋ ਹੁਣ ਉਹਨਾਂ ਨੇ ਪਤਾ ਚੱਲਿਆ ਕਿ ਕਿਤਾਬ ਆਪਣੀ ਕੋਈ ਛਾਪੀ ਹੈ, ਅਤੇ ਕਿਤਾਬ ਜਿਹੜੀ ਹੈ ਉਹ ਮਾਸ਼ਾਅੱਲਾ ਬਹੁਤ ਅੱਛਾ, ਉਹ ਤਾਂ ਉਜਾਲੇ ਵਾਸਤੇ ਹੈ ਨਾ, ਲੋਕਾਂ ਨੂੰ ਇੱਕ ਉਜਾਲਾ ਕਰਨ ਵਾਸਤੇ। ਅਸਲ 'ਚ ਹੈ ਕਿ ਇਸ ਕਿਤਾਬ ਨੂੰ ਇਹ ਅਲਜਬਰੇ ਦਾ ਜਿਸ ਤਰ੍ਹਾਂ ਸਵਾਲ ਹੁੰਦਾ ਨਾ, ਇਹ ਉਹ ਹੀ ਨਾਵਲ ਸਮਝ ਸਕਦਾ ਅਤੇ ਲਿਖ ਸਕਦਾ ਅਤੇ ਪੜ੍ਹ ਸਕਦਾ ਜਿਹਨੂੰ ਅਲਜਬਰਾ ਥੋੜ੍ਹਾ ਜਿਹਾ ਆਉਂਦਾ ਹੋਵੇ ਨਾ। ਚੀਜ਼ਾਂ ਲੱਭ ਕੇ ਨਾ ਉਸਤਾਦ ਨੇ ਜਿਹੜੀ ਨਾ ਰਹਿਨਮਾਈ ਦੇਣੀ ਹੈ,
ਤੇ ਹੁਣ ਜਿਹੜਾ ਦੌਰ ਆਇਆ ਨਾ ਅੱਜ ਕੱਲ੍ਹ, ਯਕੀਨ ਕਰ ਲਓ ਕਿ ਹੁਣ ਅਸੀਂ ਇਹ ਮੌਜੂਦਾ ਜਿਹੜੇ ਦੌਰ ਦੀ ਗੱਲ ਕਰਨ ਲੱਗਾ ਕਿ ਉਹਦੇ ਵਿੱਚ ਇਹੀ ਹੈ ਕਿ ਹੁਣ ਜਿਹੜਾ ਗਾਣਾ ਨਾ, ਪਹਿਲੇ ਗਾਣਾ ਜਿਹੜਾ ਨਾ ਰੇਡੀਓ ਪਾਕਿਸਤਾਨ 'ਤੇ ਲੱਗਾ ਫੌਜੀ ਭਾਈਆਂ ਦੀ ਫਰਮਾਇਸ਼ 'ਤੇ ਲੋਕਾਂ ਨਾਲ ਰੇਡੀਓ ਨਾਲ ਲਾ ਲੈਂਦੇ ਸਨ। ਹੁਣ ਜਿਹੜਾ ਦੌਰ ਆ ਗਿਆ ਇਹਦੇ ਨਾਲ ਗਾਣਾ ਜਿਹੜਾ ਅੱਖਾਂ ਨਾਲ ਹੀ ਸੁਣਦੇ ਨੇ, ਅੱਖਾਂ ਨਾਲ ਹੀ ਵੇਖਦੇ ਨੇ ਕਿ ਸਿੰਗਰ ਕਰਦਾ ਕੀ ਪਿਆ ਹੀ ਨਾ। ਹੁਣ ਕੰਨਾਂ ਦਾ ਜਿਹੜਾ ਕੰਮ ਹੈ ਨਾ ਉਹ ਥੋੜ੍ਹਾ ਜਿਹਾ ਘੱਟ ਗਿਆ ਹੀ ਨਾ। ਜਿੱਥੋਂ ਕੰਨਾਂ ਦੀ ਬਰੀਕੀ ਸ਼ੁਰੂ ਹੋ ਜਾਏਗੀ ਨਾ ਅਤੇ ਉੱਥੇ ਕੰਮ ਫਿਰ ਸਾਡਾ ਇਹ ਜਿਹੜਾ ਨਾ ਕਲਾਸੀਕਲ ਜਿੰਨਾ ਅਰੋਜ ਤੇ ਆ ਸਕਦਾ। ਅਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਉਹਨਾਂ ਦੇ ਬੇਟੇ ਨੇ ਇੰਨੇ ਅਰਸੇ ਬਾਅਦ ਅਗਰ ਕੋਈ ਤਵੱਜਾ ਦਿੱਤੀ ਹੈ ਇਸ ਕੰਮ ਦੇ ਉੱਤੇ ਤਾਂ ਬੜੀ ਖੁਸ਼ੀ ਹੋਈ ਹੈ ਜਨਾਬ ਕਿ ਚਲੋ ਇਸ ਪਲੇਟਫਾਰਮ 'ਤੇ ਕੋਈ ਨਾ ਕੋਈ ਤਾਂ ਇਹਨਾਂ ਨੂੰ ਜਨਾਬ ਬੰਦੇ ਟੱਕਰਨਗੇ ਨਾ, ਅਤੇ ਜਦੋਂ ਟੱਕਰਨਗੇ ਤਾਂ ਫੈਸਲਾ ਹੋਣਗੇ ਜਨਾਬ। ਅਤੇ ਮੈਂ ਬਹੁਤ ਖੁਸ਼ ਹੈ ਜਨਾਬ ਅਤੇ ਅੱਜ ਜਿੰਨੇ ਮੇਰੇ ਮਹਿਮਾਨ ਆਏ ਹੋਏ ਨੇ, ਦੋਸਤ ਅਹਿਬਾਬ ਨੇ, ਸਾਰੇ ਮਾਸ਼ਾਅੱਲਾ ਸੀਨੀਅਰ ਨੇ, ਮੈਂ ਤਾਂ ਕੁਛ ਵੀ ਨਹੀਂ ਹੈਗਾ। ਤੁਹਾਡੀ ਤਸ਼ਰੀਫ ਫਾਰਮੀ ਦਾ ਬੜਾ ਬੜਾ ਸ਼ੁਕਰੀਆ, ਤੁਹਾਡੀਆਂ ਦੁਆਵਾਂ ਸਾਰਿਆਂ ਦੀਆਂ। ਲੇਕਿਨ ਮੈਨੂੰ ਇਜ਼ਾਜ਼ ਹਾਸਿਲ ਹੈ ਕਿ ਚਲੋ ਕਿ ਉਹਨਾਂ ਦੇ ਮਹਿਫਲ ਦੇ ਵਿੱਚ ਜਨਾਬ ਚਲੋ ਮੈਨੂੰ ਵੀ ਬੁਲਾਇਆ ਗਿਆ ਅਤੇ ਚੰਦ ਗੱਲਾਂ ਨਾਲ ਵੀ ਕੀਤੀਆਂ ਗਈਆਂ ਨੇ ਅਤੇ ਅੱਛਾ ਲੱਗਾ। ਬਹੁਤ ਸ਼ੁਕਰੀਆ, ਸਲਾਮਤ ਰਹੋ ਜੀ, ਬੜੀ ਮਿਹਰਬਾਨੀ। ਅੱਛਾ ਸ਼ਾਨ ਸਾਹਿਬ, ਤੁਹਾਡੇ ਵੱਲ ਆਉਂਦੇ ਹਾਂ ਅਸੀਂ, ਤੁਸੀਂ ਕਿਸ ਉਮਰ 'ਚ ਵਾਲਦ ਸਾਹਿਬ ਸਨ, ਤੁਸੀਂ ਕਿੰਨੇ ਸਾਲ ਦੇ ਸੀ ਜਦੋਂ ਵਾਲਦ ਸਾਹਿਬ ਫੋਟੋ ਹੋ ਗਏ? ਸਰ ਮੈਂ ਉਸ ਟਾਈਮ ਹੈਗਾ ਸਾ ਕੋਈ 7 ਸਾਲ ਦਾ ਜਦੋਂ ਵਾਲਦ ਸਾਹਿਬ ਦੀ ਵਫਾਤ ਹੋਈ, ਅਤੇ 15 ਜੂਨ 1996 ਦੇ ਵਿੱਚ ਉਹਨਾਂ ਦੀ ਤਰੀਕ ਵਫਾਤ ਹੈ। ਅਤੇ ਉਸ ਵਕਤ ਮੈਂ 7 ਸਾਲ ਦਾ ਸਾਂ, ਅਤੇ 7 ਸਾਲ ਤੋਂ ਲੈ ਕੇ ਤੋਂ ਉਸਦੇ ਦੌਰਾਨ ਫਿਰ ਕਿਉਂਕਿ ਮੈਂ ਸਭ ਤੋਂ ਛੋਟਾ ਸਾਂ ਭੈਣ ਭਰਾਵਾਂ 'ਚੋਂ, ਮੇਰੀਆਂ 5 ਭੈਣਾਂ ਸਨ, ਮੈਂ ਇਕੱਲਾ ਭਰਾ ਸਾਂ ਸਭ ਤੋਂ ਛੋਟਾ। ਅਤੇ ਬੜਾ ਸਟਰਗਲਿੰਗ ਦੇ ਨਾਲ ਉਹ ਵਕਤ ਗੁਜ਼ਰਿਆ 5 ਸਾਲ। ਮੈਨੂੰ ਇਹ ਚੀਜ਼ਾਂ ਦਾ ਬੜਾ ਅੱਛੇ ਤਰੀਕੇ ਨਾਲ ਆਇਆ, ਮੈਂ ਕਿਹਾ 5 ਸਾਲ ਬਾਅਦ ਮੈਂ ਕਿਉਂ ਉੱਠਿਆ, ਕੀ ਵਜ੍ਹਾ। ਮੈਂ ਤੁਹਾਨੂੰ ਹੁਣ ਇਹ ਗੱਲਾਂ, ਕੁਛ ਗੱਲਾਂ ਐਸੀਆਂ ਗੱਲਾਂ ਹੁੰਦੀਆਂ ਕਿ ਜਿਹੜੀਆਂ ਤਲਖ ਵੀ ਲੱਗਦੀਆਂ ਨੇ ਅਤੇ ਬੁਰੀਆਂ ਅੱਛੀਆਂ ਵੀ ਨੇ ਅਤੇ ਬੁਰੀਆਂ ਵੀ ਨੇ, ਜਿਹੜੀ ਮੇਰੀ ਜ਼ਿੰਦਗੀ ਦੇ ਓਬਜ਼ਰਵੇਸ਼ਨਾਂ ਨੇ। ਬੜੀਆਂ ਠੋਕਰਾਂ ਖਾਧੀਆਂ ਮੈਂ ਬਚਪਨ ਤੋਂ ਲੈ ਕੇ ਜਵਾਨੀ ਤੱਕ, ਤਾਲੀਮ ਜਿਵੇਂ ਮੈਂ ਹਾਸਲ ਕੀਤੀ ਮੈਂ ਜਾਣਦਾ, ਜਾਂ ਮੇਰੀ ਜਾਂ ਰੱਬ ਜਾਣਦਾ ਜਾਂ ਮੇਰੀ ਮਾਂ ਜਾਣਦੀ, ਜਿਹਨੇ ਮਿਹਨਤ ਕੀਤੀ। ਉਸ ਔਰਤ ਨੂੰ ਮੈਂ ਸਲਾਮ ਕਰਾਂਗਾ, ਮੈਂ ਆਪਣੇ ਬਾਪ ਦੀ ਵੀ ਸਲਾਮ ਕਰਾਂਗਾ ਕਿ ਸਾਡੇ ਅਸੀਂ ਇੰਨਾ ਅੱਛਾ ਪਲੇਟਫਾਰਮ ਛੱਡ ਕੇ ਗਏ। ਲੇਕਿਨ ਉਹਨੂੰ ਸਮਝਣ ਵਾਸਤੇ ਮੈਨੂੰ 5 ਸਾਲ ਦਾ ਵਕਤ ਲੱਗਾ, ਜ਼ਿੰਦਗੀ ਨੂੰ ਸਮਝਣ ਵਾਸਤੇ ਕਿਆ ਆ, ਮੈਂ ਕਰਨਾ ਕੀ ਹੈ ਜ਼ਿੰਦਗੀ। ਅਗਰ ਮੈਂ ਇਨੀਸ਼ੀਅਲ ਸਟੇਜ ਦੇ ਉੱਤੇ ਸ਼ੁਰੂ ਕਰ ਦਿੰਦਾ, ਸ਼ਾਇਦ ਮੈਨੂੰ ਇਸ ਚੀਜ਼ ਦੀ ਕਦਰ ਨਾ ਹੁੰਦੀ, ਜਾਂ ਮੈਂ ਅੱਜ ਕੁਛ ਵੀ ਅਗਰ ਬੋਲਣਾ ਪਿਆ ਵਾਂ, ਜਾਂ ਮੈਂ ਆਪਣੇ ਖਾਨਦਾਨ ਦੇ ਬਾਰੇ 'ਚ ਕੋਈ ਗੱਲ ਕਰ ਰਹੀ ਹਾਂ, ਆਪਣੇ ਬਾਪ ਦੇ ਬਾਰੇ 'ਚ ਦੱਸ ਰਿਹਾ ਜਾਂ ਆਪਣੀ ਜ਼ਿੰਦਗੀ ਦੇ ਬਾਰੇ ਦੱਸ ਰਿਹਾ, ਤਾਂ ਉਹਦੇ ਵਾਸਤੇ ਮੈਨੂੰ ਟਾਈਮ ਜਿਹੜਾ 5 ਸਾਲ ਦਾ ਲੱਗਿਆ ਨਾ, ਇਹ ਮੇਰੇ ਵਾਸਤੇ ਬੜਾ ਹੀ ਕੀਮਤੀ ਲੱਗਾ ਸੀ। ਉਹਦੇ ਵਿੱਚ ਮੈਨੂੰ ਕਾਫੀ ਸਾਰੀਆਂ ਚੀਜ਼ਾਂ ਸਮਝਣ ਨੂੰ ਮਿਲੀਆਂ, ਪਤਾ ਲੱਗੀਆਂ ਕਿ ਜ਼ਿੰਦਗੀ ਕਹਿੰਦੇ ਕਿਹਨੂੰ ਨੇ, ਗੁਜ਼ਾਰਨੀ ਕਿਵੇਂ ਨੇ, ਔਰ ਅੱਗੇ ਕੀ ਕਰਨਾ ਮੈਂ। ਸਹੀ, ਸ਼ੁਰੂਆਤੀ ਜ਼ਿੰਦਗੀ ਜਦੋਂ 7 ਸਾਲ ਦਾ ਸਾਂ, ਉਸ ਤੋਂ ਬਾਅਦ ਵਾਲਦ ਸਾਹਿਬ ਜਦੋਂ ਡੈਥ ਹੋਈ, ਅਤੇ ਉਸ ਤੋਂ ਬਾਅਦ ਮੈਨੂੰ ਮੇਰੀ ਵਾਲਦਾ ਨੇ ਉਸਤਾਦ ਇਮਤਿਆਜ਼ ਰਿਹਾਨ ਸਾਹਿਬ, ਜਿਹੜੇ ਰਿਆਜ਼ ਰਿਹਾਨ ਸਾਹਿਬ ਦੇ ਵੱਡੇ ਭਰਾ ਸੀ, ਉਹਨਾਂ ਦੇ ਸ਼ਾਗਿਰਦ ਕਰਦੇ ਤਾਂ। ਹੁਣ ਮੈਂ ਕਹਾਂ ਜੀ ਕਿ ਮੈਂ ਕਿਸੇ ਸ਼ਾਗਿਰਦ ਨਹੀਂ ਹੋਇਆ, ਅਤੇ ਦਿਸ ਇਜ਼ ਨੋਟ ਫੇਅਰ ਟੂ ਹਿਮ, ਇਹ ਉਹਨਾਂ ਵਾਸਤੇ ਅੱਛਾ ਨਹੀਂ। ਇੱਕ ਬੰਦਾ ਫੋਤ ਹੋ ਗਿਆ, ਉਹਨੂੰ ਖਰਾਜ ਤਹਿਸੀਨ ਪੇਸ਼ ਕਰ ਰਿਹਾ, ਅਗਰ ਮੈਂ ਉਹਦਾ ਸ਼ਾਗਿਰਦ ਹਾਂ ਤਾਂ ਮੇਰਾ ਫਰਜ਼ ਬਣਦਾ, ਉਹ ਵੀ ਮੇਰਾ ਬਾਪ, ਮੇਰਾ ਫਰਜ਼ ਹੈ ਮੈਂ ਉਹਦਾ ਨਾਂ ਲਵਾਂ। ਵਾਹ, ਉਹਨਾਂ ਨੇ ਬਕਾਇਦਾ ਤੌਰ 'ਤੇ ਮੇਰੀ ਰਸਮੇ ਸ਼ਾਗਿਰਦੀ ਕੀਤੀ, ਕਿਤਾਬ 'ਚ ਮੈਂ ਮੈਨਸ਼ਨ ਵੀ ਕੀਤਾ। ਬਾਕੀ ਸਲਾਮਤ ਖਾਨ ਸਾਹਿਬ ਜਿਹੜੇ ਨੇ, ਉਹ ਤਾਂ ਸਾਡੇ ਪੈਦਾਇਸ਼ੀ ਉਸਤਾਦ ਨੇ, ਕਿ ਜਦੋਂ ਸਾਡੇ ਬਾਪ ਨੇ ਜੋ ਕਹਿਤਾ ਕਿ ਹਮਨੇ ਜੋ ਕੁਛ ਸਿੱਖਾ ਹੈ ਆਪਣੇ ਭਾਈ ਸੇ ਸਿੱਖਾ, ਜਿਹੜਾ ਉਹਨਾਂ ਨੇ ਕਿਤਾਬ 'ਚ ਵੀ ਜ਼ਿਕਰ ਕੀਤਾ, ਮੇਰੇ ਬਾਪ ਦੇ ਉਸਤਾਦ ਹੋਏ ਤਾਂ ਮੇਰੇ ਵੀ ਉਸਤਾਦ ਨੇ। ਬਾਕੀ ਜਿਹੜੇ ਮੇਰੇ ਪ੍ਰੈਕਟੀਕਲੀ ਜਿਹੜੇ ਉਸਤਾਦ ਸਨ, ਉਹ ਇਮਤਿਆਜ਼ ਰਿਹਾਨ ਸਾਹਿਬ, ਔਰ ਸਲਾਮਤ ਰਿਹਾਨ ਸਾਹਿਬ ਕੋਲ ਮੈਂ ਬਹੁਤ ਕੁਛ ਸੁਣ ਸੁਣ ਕੇ ਬਹੁਤ ਸਿੱਖਿਆ। ਕਲਾਸੀਕਲ ਮਿਊਜ਼ਿਕ ਦੇ ਬਾਰੇ 'ਚ ਬੜਾ ਜ਼ਿਆਦਾ ਮੈਂ ਰਿਸਰਚ ਕੀਤੀ, ਲੇਕਿਨ ਇਮਤਿਆਜ਼ ਸਾਹਿਬ ਨੇ ਮੈਨੂੰ ਜਿਵੇਂ ਤੁਸੀਂ ਬਕਾਇਦਾ ਹੁਣ ਗਾਣਾ ਸ਼ੁਰੂ ਕਰੋਗੇ? ਹਾਂਜੀ, ਇਨਸ਼ਾਅੱਲਾ ਮੈਂ ਤੁਹਾਨੂੰ ਬੜਾ ਥੋੜੇ ਦਿਨਾਂ ਤੱਕ ਮੈਂ ਇੱਕ ਦੋ ਟਰੈਕ ਵੀ ਲਾਂਚ ਕਰ ਰਿਹਾ ਆਪਣੇ, ਤੇ ਇਨਸ਼ਾਅੱਲਾ ਐਸ ਸੂਨ ਐਸ ਪੋਸੀਬਲ ਉਹ ਗਜ਼ਲ ਵੀ ਨੇ ਕੁਛ ਥੋੜਾ ਜਿਹਾ ਗੁਣਗੁਣਾ ਕੇ ਦੱਸੋ ਜੀ। ਜ਼ਰੂਰ, ਤੇ ਇੱਕ ਤਰਜ਼ੇ ਮਾਮ ਮੇਰੇ ਨਿਆਸ ਅਹਿਮਦ ਸ਼ਾਮੀ ਸਾਹਿਬ ਦੇ ਬੇਟੇ ਦੀ ਜੀ, ਪੰਜਾਬੀ ਦੀ ਹੈ, ਜ਼ਰੂਰ ਉਰਦੂ ਜੀ ਸੋਰੀ, ਤੇ ਉਹ ਮੈਂ ਤੁਹਾਨੂੰ ਇੱਕ ਸਤਾਈ ਅੰਤਰਾ ਜ਼ਰੂਰ ਜੀ ਸੁਣਾਵਾਂਗਾ, ਤੇ ਇਜਾਜ਼ਤ ਜੀ ਸਾਰੇ ਕੀ ਕਹਿੰਨੇ ਕੀ ਕਹਿੰਨੇ ਜੀਤੇ ਰੋ ਤਾਨਜ਼ਨ ਹੈ ਕਿਸੇ ਲਈ ਹੋ ਤਾਨਜ਼ਨ
है किसी अगे यार मैं दीवाना हूँ मैं बहुत अच्छी तो बस कहता रहा ओ मैं तो बस कहता रहा सौ सौ बार मैं दीवाना हूँ होता लगे मुझको तन्हाइयों से उल्फत वहशतों से प्यार है मुझको तन्हाइयों से उल्फत वहशतों से प्यार है मैं तो बस कहता रहा सौ सौ बार मैं दीवाना हूँ बहुत अच्छी है किसी बहुत अच्छा माशाल्लाह सही माने अज मैं थानू दसा प्यो दे मरण तो बाद जिहड़ा हुंदा ना प्यो दा साया ओह ऐ बंदे ने और स्पेशली ऐ तीन बंदे मैं ते मेरा बच्चा है मैनूं ते वेख के इन्नी खुशी हुंदी इहनां ने मेरे बचपन च वेख्या ਉਹਨਾਂ ਨੇ ਵੇਖਿਆ ਇਹਨਾਂ ਨੇ ਵੇਖਿਆ ਮੇਰੇ ਜ਼ਿੰਦਗੀ ਦੇ ਸਮਝ ਲਓ ਕਿ ਤੌਰ ਤਰੀਕੇ ਸਾਡੇ ਘਰ ਦਾ ਚੱਲਣ ਸਾਡੇ ਘਰ ਦਾ ਬਹਿਣ ਉੱਠਣ ਖਾਣਾ ਪੀਣਾ ਜ਼ਿੰਦਗੀ ਗੁਜ਼ਾਰਨ ਦੇ ਤਰੀਕੇ ਸਾਰੇ ਇਹਨਾਂ ਨੇ ਦੇਖੇ ਨੇ ਇਹਨਾਂ ਨੇ ਇਹ ਗਵਾਹ ਨੇ ਕਿ ਮੈਂ ਕਿਵੇਂ ਸਰਵਾਈਵ ਕੀਤਾ ਬੜਾ ਮੁਸ਼ਕਿਲ ਵਾਹ ਨਾਜ਼ਰੀਨ ਸਾਡੇ ਮੁਲਕ ਦਾ ਇੱਕ ਬੜਾ ਵੱਡਾ ਨਾਂ ਹੈ ਜਿਹੜਾ ਉਸਤਾਦ ਰਿਆਜ਼ ਅਲੀ ਖਾਨ ਸਾਹਿਬ ਵਾਹ ਬੜਾ ਮਾਣ ਹੈਗਾ ਇਹਨਾਂ ਦੇ ਉੱਤੇ ਔਰ ਇਹਨਾਂ ਨੇ ਇਹਨਾਂ ਦਾ ਬੜਾ ਸਕੋਰ ਹੈ ਬਹੁਤ ਔਰ ਅੱਲਾ ਤਾਲਾ ਇਹਨਾਂ ਨੂੰ ਸਿਹਤ ਜ਼ਿੰਦਗੀ ਤੰਦਰੁਸਤੀ ਦੇਵੇ ਜੀ ਬਹੁਤ ਹੀ ਖੂਬਸੂਰਤ ਗਾਣਾ ਲੈ ਨੇ ਗੋਈਏ ਨੇ ਗਜ਼ਲ ਇਹਨਾਂ ਦੀ ਬਹੁਤ ਸੋਹਣੀ कभी आ मिल सांवल यार वे मेरे लूलू चीख पुकार वे मेरे लूलू चीख पुकार वे वो कभी आ मिल सांवल यार वे मैदान मारे ने बरसिया ते अपने मनाया वा मेनू याद आंदा पिया मैं अंदर तुहानू शेयर करना पिया मैं अख्तर अली खान ज़ाकिर अली खान साहब नूं सानूं लोक विरसा ने बुलाया इस्लामाबाद ਤਫੈਲ ਨਿਆਜ਼ੀ ਸਾਹਿਬ ਨੇ ਸਾਨੂੰ ਰਾਤ ਰੱਖਿਆ ਤੇ ਰਾਤ ਨੂੰ ਆਪ ਆਏ ਤੇ ਸ਼ੀਫ ਲਿਆਇਤ ਕਹਿਣ ਲੱਗੇ ਕਿ ਅਖਤਰ ਸਵੇਰੇ ਕੀ ਗਾਉਣਾ ਬੜੀ ਵੱਡੀ ਦੁਨੀਆ ਸੀ ਤਫੈਲ ਨਿਆਜ਼ੀ ਸਾਹਿਬ ਕਹਿਣ ਲੱਗੇ ਅਖਤਰ ਸਵੇਰੇ ਕੀ ਗਾਉਣਾ ਕਹਿੰਦੇ ਭਾਅ ਜੀ ਜੋ ਕਹੋਗੇ ਉਹ ਗਾ ਦਿਆਂਗੇ ਕਹਿੰਦੇ ਯਾਰ ਇੱਕ ਕਾਫੀ ਸੁਣਾਉਣੀ ਹੈ ਮੈਨੂੰ ਅਤੇ ਬਾਕੀ ਜੋ ਉਹਦਾ ਦਿਲ ਕਰੀ ਮੈਨੂੰ ਸੁਣਾਈ ਕਿਉਂਕਿ ਮੁਲਤਾਨੀ ਕਾਫੀ ਤੁਹਾਡੇ ਤੋਂ ਅੱਛੀ ਗਾਉਂਦਾ ਹੀ ਕੋਈ ਨਹੀਂ ਅਤੇ ਉਹ ਜਿਹੜਾ ਸੁਬਾਹ ਦਾ ਟਾਈਮ ਹੋਇਆ ਪ੍ਰੋਗਰਾਮ ਸ਼ੁਰੂ ਹੋਇਆ ਬਹਿ ਕੇ ਤਫੈਲ ਨਿਆਜ਼ੀ ਨੇ ਕਮ ਅਜ਼ ਕਮ ਤਿੰਨ ਘੰਟੇ ਪ੍ਰੋਗਰਾਮ ਬਾਬਾ ਉਦੋਂ ਚੇਅਰਮੈਨ ਸਨ ਲੋਕ ਵਿਰਸਾ ਦੇ ਬਹਿ ਕੇ ਸੁਣੀ ਉਹਨਾਂ ਦਾ ਬੇਟਾ ਤਬਲਤੂਲਾ ਵਜਾਉਂਦਾ ਸੀ ਕਿੰਨਾ ਜਵੇਦ ਪਤਾ ਨਹੀਂ ਕਿੰਨਾ ਉਹਦਾ
ਤੇ ਉਸ ਤੋਂ ਬਾਅਦ ਉੱਠਣ ਬਾਅਦ ਕਹਿਣ ਕਹਿਣ ਲੱਗਿਆ ਅਖਤਰ ਦਿਲ ਕਰਦਾ ਪਿਆ ਸਾਰੀ ਰਾਤ ਔਰ ਸਾਰਾ ਦਿਨ ਮਹਿਫਲ ਸ਼ੁਰੂ ਰਵੇ ਐਸਾ ਤੇ ਮਾਹੌਲ ਜ਼ਿੰਦਗੀ ਦੇਖੀ ਨਹੀਂ ਕਿਤੇ ਅਖਤਰ ਅਲੀ ਖਾਂ ਜ਼ਾਕਰ ਅਲੀ ਖਾਂ ਉਹ ਨਾਂ ਸਨ ਲੋਕੀ ਮੰਨਣ ਜਾਂ ਨਾ ਮੰਨਣ ਕਿਤੇ ਮੰਨਣ ਨਾ ਮੰਨਣ ਨਾ ਫਰਕ ਪੈਂਦਾ ਹੁੰਦਾ ਅੱਲਾਹ ਦੀ ਦਾਤ ਜਿਹੜੀ ਉਹ ਇਨਸਾਨ ਦੇ ਨਾਂ ਜਿਹੜੀ ਆਪ ਆਪ ਵੱਡੇ ਕਰਦੀ ਸਮਝੋਗੇ ਅਖਤਰ ਅਲੀ ਖਾਨ ਸਾਹਿਬ ਦੀ ਬਰਸੀ ਤੇ ਗਾਣਾ ਜਿਸ ਤਰ੍ਹਾਂ ਇਜਾਜ਼ਤ ਸਾਰੇ ਬਜ਼ੁਰਗ ਬੈਠੇ ਨੇ ਔਰ ਬਜ਼ੁਰਗਾਂ ਦੀ ਅੱਜ ਮਹਿਫਲ ਹੈਗੀ ਤੇ ਮੈਂ ਕੋਸ਼ਿਸ਼ ਕਰਾਂਗਾ ਮੇਰੇ ਵੱਡੇ ਭਾਈ ਬੈਠੇ ਨੇ ਅੱਲਾ ਇਹਨਾਂ ਨੂੰ ਸਲਾਮਤ ਰੱਖੇ ਇਮਤਿਆਜ਼ ਅਲੀ ਖਾਨ ਰਿਆਜ਼ ਅਲੀ ਖਾਨ ਉਹ ਇਸ ਘਰਾਣੇ ਦੇ ਸਪੂਤ ਹੋਏ ਨੇ ਕਿ ਜਿਹਨਾਂ ਦਾ ਨਿਮੋ ਬਦਲ ਕੋਈ ਨਹੀਂ ਲੇਕਿਨ ਮੈਂ ਕੋਸ਼ਿਸ਼ ਮੈਂ ਤੇਰੇ ਕੁਰਬਾਨ ਵੇੜੇ ਵੜ ਮੇਰੇ ਜਾਣ ਤੇ ਪਾਵੇ ਨਾ ਜਾਣ ਵੇੜੇ ਵੜ ਮੇਰੇ ਮੈਂ ਤੇਰੇ ਕੁਰਬਾਨ ਵੇੜੇ ਵੜ ਮੇਰੇ ਤੇਰੇ ਜਿਹਾ ਮੈਨੂੰ ਹੋਰ ਨਾ ਕੋਈ ਤੇਰੇ ਜਿਹਾ ਮੈਨੂੰ ਹੋਰ ਨਾ ਕੋਈ ਗੂੰਡਾ ਜੰਗਲ ਬੇਲਾ ਰੋਈ ਗੂੰਡਾ ਜੰਗਲ ਬੇਲਾ ਰੋਈ ਡੂੰਡਾ ਤੇ ਸਾਰਾ ਜਹਾਨ ਵੇੜੇ ਵੜ ਮੇਰੇ ਮੈਂ ਤੇਰੇ ਕੁਰਬਾਨ ਵੇੜੇ ਵੜ ਮੇਰੇ ਗਾਣੇ ਬਰਸੀ ਗਾਵਾਂਗੇ ਬਹੁਤ ਸ਼ੁਕਰੀਆ ਔਰ ਸਾਰੇ ਮਿੱਤਰਾਂ ਨੇ ਬੜੀ ਸੋਹਣੀ ਸਾਂਝ ਪਾਈ ਹੈ ਬੜੀ ਖੂਬਸੂਰਤ ਗੱਲਾਂ ਬਾਤਾਂ ਕੀਤੀਆਂ ਨੇ ਔਰ ਇਹਦੇ ਨਾਲ ਹੀ ਅਸੀਂ ਅੱਜ ਦਾ ਪ੍ਰੋਗਰਾਮ ਖਤਮ ਕਰਦੇ ਹਾਂ ਔਰ ਇਸ ਗੱਲ 'ਤੇ ਖਤਮ ਕਰਦੇ ਹਾਂ ਕਿ ਇਹ ਅਦਾਰਾ ਜਿਹੜਾ ਹੈ ਪਿਲਾਗ ਪੰਜਾਬ ਇੰਸਟੀਚਿਊਟ ਆਫ ਲੈਂਗੁਏਜ ਆਰਟ ਐਂਡ ਕਲਚਰ ਔਰ ਡੀ ਜੀ ਪਿਲਾਗ ਡਾਕਟਰ ਸੁਨੀਲ ਸਦਫ ਔਰ ਅਸੀਂ ਸਾਰੇ ਤੁਹਾਡੇ ਇਸ ਕੰਮ 'ਚ ਇਸ ਮਿਸ਼ਨ 'ਚ ਤੁਹਾਡੇ ਨਾਲ ਆ ਸ਼ਾਨ ਸਾਹਿਬ ਤੁਹਾਨੂੰ ਕਿਸੇ ਕਿਸਮ ਦੀ ਜਿਹੜੀ ਮੁਆਵਜ਼ਾ ਚਾਹੀਦੀ ਹੋਵੇ ਉਹ ਅਸੀਂ ਹਾਜ਼ਰ ਹਾਂ ਸਾਰੇ ਔਰ ਤੁਹਾਨੂੰ ਹਰ ਪਲੇਟਫਾਰਮ 'ਤੇ ਤੁਹਾਡਾ ਸਾਥ ਦਿਆਂਗੇ ਇਨਸ਼ਾਅੱਲਾ ਅਸੀਂ ਪਿਲਾਗ ਲੋਕ ਸਟੂਡੀਓ ਵੱਲੋਂ ਸਾਡਾ ਐਫ ਐਮ 95 ਵੱਲੋਂ ਸਾਡੇ ਪਿਲਾਗ ਦਾ ਹਾਲ ਜਿਹੜੇ ਦੋ ਮਿੰਟ ਦਿਓ ਤਾਂ ਮੈਂ ਕਹਿਣਾ ਚਾਹਾਂਗਾ ਕਿ ਫਸਟ ਆਫ ਆਲ ਤੇ ਮੈਂ ਡਾਕਟਰ ਸੁਨੀਲ ਸਦਫ ਜਿਹੜੇ ਡੀ ਜੀ ਨੇ ਤੁਹਾਡੇ ਬਹੁਤ ਥੈਂਕਫੁਲ ਹਾਂ ਉਹਨਾਂ ਦਾ ਬਹੁਤ ਸ਼ੁਕਰੀਆ ਹਕਾਨ ਬਾਈ ਤੁਹਾਡਾ ਬਹੁਤ ਸ਼ੁਕਰ ਬਹੁਤ ਥੈਂਕ ਯੂ ਵੈਰੀ ਮੱਚ ਕਿਉਂਕਿ ਤੁਸੀਂ ਹੈ ਤੁਹਾਡੇ ਤੋਂ ਅਸਲ ਨਹੀਂ ਵਾਲਾ ਸਾਹਿਬ ਦੀ ਕਿ ਛੋਟੀ ਜਿਹੀ ਬਰਸੀ ਅਸੀਂ ਮਨਾ ਰਹੇ ਹਾਂ ਤੇ ਇਨਸ਼ਾਅੱਲਾ ਬਹੁਤ ਜਲਦ ਅਸੀਂ ਵੱਡੀ ਬਰਸੀ ਵੀ ਅਨਾਊਂਸ ਕਰਾਂਗੇ ਜੀ ਜਿਹਦੇ 'ਚ ਦੁਨੀਆ ਦੇ ਬੜੇ ਨਾਮਵਰ ਫਨਕਾਰ ਆ ਕੇ ਪਰਫਾਰਮੈਂਸ ਕਰਨਗੇ ਔਰ ਉਸੇ ਦਿਨ ਅਸੀਂ ਇਹ ਨੁਰੰਗੇ ਮੁਸੀਕੀ ਦੀ ਕਿਤਾਬ ਨੂੰ ਲਾਂਚ ਵੀ ਕਰ ਰਹੇ ਹਾਂ ਪ੍ਰੋਫੈਸ਼ਨਲੀ ਤੌਰ 'ਤੇ ਪ੍ਰਿੰਟ ਹੋ ਗਈ ਹੈ ਲੇਕਿਨ ਅਸੀਂ ਹਜੇ ਤੱਕ ਉਹਨੂੰ ਮਾਰਕੀਟ 'ਚ ਨਹੀਂ ਲਿਆਂਦਾ ਉਹ ਮਾਰਕੀਟ 'ਚ ਅਸੀਂ ਇਨਸ਼ਾਅੱਲਾ ਸਾਡਾ ਪਲਾਨ ਹੈ ਕਿ ਅਸੀਂ ਜਿਹੜਾ ਵੀ ਇਹਨੂੰ ਕਰਾਂਗੇ ਔਰ ਦੂਸਰਾ ਮੇਰਾ ਇਹ ਹਕੂਮਤ ਨਾਲ ਵੀ ਥੋੜ੍ਹਾ ਕਿ ਰਿਕੁਐਸਟ ਹੈ ਅਤੇ ਤੁਹਾਨੂੰ ਵੀ ਰਿਕੁਐਸਟ ਕਰਾਂਗਾ ਕਿ ਇਸ ਤਰ੍ਹਾਂ ਦੇ ਪਲੇਟਫਾਰਮ ਲੈ ਕੇ ਆਓ ਕਿ ਬੱਚੇ ਖੁਦ ਇਤਨੇ ਤੇ ਅਟਰੈਕਟਿਵ ਹੋ ਠੀਕ ਹੋ ਗਿਆ ਤੁਸੀਂ ਥੋੜ੍ਹੇ ਸਾਨੂੰ ਨਾ ਪ੍ਰੋਵਾਈਡ ਕਰਨੀਆਂ ਨੇ ਪਲੇਟਫਾਰਮ ਜੀ ਬਿਲਕੁਲ ਬਿਲਕੁਲ ਅਸੀਂ ਹਾਜ਼ਰ ਹਾਂ ਔਰ ਹਰ ਪਲੇਟਫਾਰਮ ਤੇ ਤੁਹਾਡਾ ਸਾਥ ਦੇਣ ਲਈ ਤਿਆਰ ਹੈਗੇ ਹਾਂ ਜੀ ਜੀ ਔਰ ਇਨਸ਼ਾਅੱਲਾ ਅਸੀਂ
ਇਸ ਬਰਸੀ ਨੂੰ ਜਿਹੜਾ ਨਾ ਵੱਡੇ ਹਾਲ ਦੇ ਵਿੱਚ ਵੀ ਸੈਲੀਬ੍ਰੇਟ ਕਰਨ ਦਾ ਇਨਸ਼ਾਅੱਲਾ ਬੰਦੋਬਸਤ ਕਰਾਂਗੇ ਜੀ ਜੀ ਔਰ ਤੁਹਾਡੇ ਕੋਲੋਂ ਤੁਸੀਂ ਗਾਓਗੇ ਹੁਣ ਇਨਸ਼ਾਅੱਲਾ ਸੁਣਾਂਗੇ ਵੀ ਜੀ ਇਨਸ਼ਾਅੱਲਾ ਤੁਹਾਡੇ ਜਿਹੜੇ ਮਾਮੂ ਜਿਹੜੇ ਨੇ ਔਰ ਉਹਨਾਂ ਕੋਲੋਂ ਵੀ ਸੁਣਾਂਗੇ ਅਸੀਂ ਜੀ ਇਨਸ਼ਾਅੱਲਾ ਬੜਾ ਅੱਛਾ ਗਾਣਗੇ ਪਾਰਸ ਸਾਹਿਬ ਜੀ ਪਾਰਸ ਸਾਹਿਬ ਜੀ ਜੀ ਬਿਲਕੁਲ ਬੈਠੇ ਨੇ ਇਹਨਾਂ ਨਾਲ ਵੀ ਸਾਡੀ ਰਹੇਗਾ ਇਹਦੇ ਨਾਲ ਹੀ ਅਸੀਂ ਇਜਾਜ਼ਤ ਚਾਹਾਂਗੇ ਆਪਣਾ ਬਹੁਤ ਖਿਆਲ ਰੱਖਣਾ ਆਪਣੇ ਆਲ ਦੁਆਲ ਆਂਢ ਗੁਆਂਢ ਸੱਜੇ ਖੱਬੇ ਸਭ ਮਿੱਤਰਾਂ ਦਾ ਖਿਆਲ ਰੱਖੋ ਇਨਸਾਨਾਂ ਨਾਲ ਮੁਹੱਬਤ ਕਰੋ ਇਨਸਾਨਾਂ ਨਾਲ ਪਿਆਰ ਕਰੋ ਬੰਦਾ ਇਸ ਧਰਤੀ ਦੇ ਰੱਬ ਦੀ ਸਭ ਤੋਂ ਵੱਡੀ ਹੋਂਦ ਹੈ ਇਸ ਹੋਂਦ ਨੂੰ ਜਾਣੋ ਮਾਣੋ ਪਛਾਣੋ ਤੇ ਸਿਆਣੋ ਇਸ ਸ਼ੇਰ ਨਾਲ ਇਜਾਜ਼ਤਾਂ ਬੁੱਲੇ ਸ਼ਾਹ ਅਸੀਂ ਰਾਜ਼ੀ ਹਾਂ ਸਾਡਾ ਤੇਰੇ ਨਾਲ ਕਿਤਾਬ ਅਸੀਂ ਇੰਝ ਤੇਰੇ ਨਾਲ ਹੋ ਗਏ ਵਿੱਚ ਰਿਹਾ ਨਜ਼ਰ ਆ ਹਿਜਾਬ ਅਸੀਂ ਦਿਲ ਦੀ ਮਨੀ ਗੱਜ ਕੇ ਸਾਨੂੰ ਮਿਲਿਆ ਦੋੜ ਸਵਾਲ ਰੱਬ ਰਾਖਾ ਤੇਰੇ